हालेलुया परमेश्वर के पवित्र नाम की तारीफ होए। आओ कढ़ांगे अपसियां अपसियां 6:10 अपसियां 6:10 मुकदी गल प्रभु विच अते उसकी शक्ति दे पराक्रम विच तकड़े होवो परमेश्वर दे सारे शस्त्र बस्त्र धारो तां जो तुसी शैतान दे छल छिद्रां दे सामने खलो सको क्यों जो साड़ी लड़ाई लहू अते मांस नाल नहीं सगो हुकूमतां इख्तियारां अते इस अंधकोर दे महाराजियां अते दुष्ट आत्मियां नाल हुंदी है जो सुरगी थावां विच इस कारण तुसी परमेश्वर दे सारे वस्त्र तस्त्र धार लो अते बुरे दिन विच सामना कर सको अते सब कुछ मुका के खलो सको सो तुसी अपनी कमर सच्चाई नाल कस के अते धर्म दी संजो पहन के अते मिलाप दी खुशखबरी की तैयारी दी जुत्ती अपने पैरी पा के खलो जाओ। आओ पढ़े हुए वचन दे लई प्रार्थना करदे हां। हालेलुया धन्यवाद प्रभु यीशु मसीह सचमुच मेरे महान पिता तेरा वचन दसदा है प्रभु जी तकड़े होवो खुदावंदा ते तकड़ा सिर्फ खुदावंदा प्रभु जी तेरा वचन कर सकता है प्रभु यीशु मसीह ते खुदावंद जदों कोई मनुख तेरे नियमां कानूनां दे विच चलदा है प्रभु जी तेरे वचन दे अनुसार जीवन नूं बतीत करदा है प्रभु जी ते उस नूं अपने वचन दे नाल तकड़ा करदा है खुदावंदा क्योंकि कोई रोटी दे नाल तकड़ा नहीं हुंदा प्रभु जी इह लोकां दा भुलेखा है प्रभु जी सचमुच मेरे महान पिता जदों दानियल खुदावंदा उस राजे दे भोज विच गया खुदावंदा ते राजे ने जदों भोज रखिया ते खुदावंदा उसने दाल खाधी ते दाल खा के भी खुदावंद तगड़ा सी उहदे चेहरे ते नूर सी खुदावंदा इस करके खुदावंद तेरा वचन यही दसदा है तेरे लोग तेरे वचन दे नाल तगड़े हुंदे हन ना कि खाण पीण दे नाल इस करके तू कहा सारे शस्त्र वस्त्र धारो ते खुदावंदा शस्त्र वस्त्र संसारिक नहीं हन ये तेरे आत्मा दे शस्त्र वस्त्र हन तेरा वचन है खुदावंदा जो तेरे वचन नूं प्रभु यीशु मसीह लै लैंदा है खुदावंदा उह तेरे लहू दे हेठ आ जांदा है प्रभु यीशु मसीह जिद्दां मेरे महान पिता और रहाब वैश्या खुदावंदा जदों मेरे महान पिता उस देश ते मेरे महान पिता यहोशुआ ने हमला करना सी ते खुदावंद जदों स्थान दे विच प्रभु जी दो खोजी गए ते उन्होंने खुदावंद प्रभु यीशु मसीह जदों रहाब वैश्या दा विश्वास देखिया ते खुदावंद प्रभु जी उन्होंने कहा तू लाल डोरी अपने घर दे अगे बननी है ते तू बचाई जावेंगे क्योंकि उसने तेरे वचन दा शस्त्र वस्त्र लिया खुदावंदा ते मेरे महान पिता तेरी सेफ्टी विच रही ते बचाई गई खुदावंद अज भी इसे तरह लोग तेरे वचन नूं लैण ते तेरी सेफ्टी दे नीचे रहण तेरे लहू दे नीचे रहण खुदावंद ते बचाव है जे कोई लहू तो बाहर जाता है प्रभु जी वचन तो बाहर जाता है किश्ती तो बाहर जाता है उसका कोई बचाव नहीं है खुदावंदा तू दया कर कृपा कर प्रभु यीशु मसीह अज दा वचन हरेक दे हिरदे नूं छिंदा वी प्रभु यीशु मसीह जदों तू किसी मनुख दा इस्तेमाल करता है प्रभु यीशु मसीह तो तू उसनूं छड़दा नहीं है खुदावंदा तू पूरी तरह उसनूं बदल दिंदा है तब्दील कर दिंदा है खुदावंदा ते मैं विश्वास करदा प्रभु यीशु मसीह इस सेवकाई दे विच भी तू अपने लोकां दा इस्तेमाल करेगा खुदावंदा जिस तरह तू मेरा इस्तेमाल कर रहा है प्रभु जी सभनां दा इस्तेमाल कर प्रभु जी क्योंकि मेरे महान पिता तैनूं सभनां लोकां दी लोड़ है खुदावंदा प्रभु यीशु मसीह कि तेरे कम्मां नूं पूरा किया जा सके तू क्या है मेरी भक्ति आत्मा ते सच्चाई दे नाल करो ते जिन्ने लोग आत्मा ते सच्चाई दे नाल भक्ति करदे हन प्रभु यीशु मसीह ओ तेरे धीआं पुत्तर हन तू दया कर कृपा कर सारा आदर जलाल महिमा प्रभु यीशु मसीह दे जिंदा जलाली सामर्थी नाम नूं दिंदे हां आमीन हालेलुया परमेश्वर दे पवित्र नाम दी तारीफ हो जो असीं पढ़िया अपसियां 6:10 विच बाइबल बयान करदी आ कहिंदा उसदी शक्ति दे पराक्रम दे विच तगड़े होवो परमेश्वर दे सारे शस्त्र बस्त्र धारो जो तुसी शैतान दे शल छिद्रां सामने खलो सको हुण जे वचन दे विच लिखिया ते एवें नहीं लिखिया वचन दे विच लिखिया ते इहदा मतलब इस वचन नूं तुहानूं लै के पूरा करना पवेगा इहदा मतलब शैतान लोकां ते अटैक करता है इस करके खुदा ने कहा जे शैतान दे नाल तुसी लड़ाई लड़नी आ क्योंकि बाइबल बयान करदी है जिहड़ी साडी लड़ाई आ उह किहदे नाल अंधकोर दे दुष्ट आत्मिया दे नाल लड़ाई आ क्योंकि बाइबल इसे तरह बयान करती है किसी मनुख दे नाल लड़ाई नहीं आ ते अंधकोर दे दुष्ट आत्मिया नाल लड़ना आ जे शैतान दे नाल लड़ना आ ते की करना पवेगा वचन दे अनुसार तुहानूं शस्त्र बस्त्र धारने पैणे आ सब तो पहलो प्रार्थना करनी आनी चाहिए आ जे तुहाडे जीवन दे विच प्रार्थना नहीं आ ते तुसीं कदे भी सफल नहीं हो सकदे जो मर्जी कर लो जिन्नियां मर्जियां किसी को प्रार्थना करा लो जे तुहाडा अपना परसनल तजुर्बा खुदा दे नाल नहीं आ ते फिर कोई लाभ नहीं है क्योंकि खुदा दा वचन कहिंदा आ कि तुसी आप मेहनत करो खुदा दा वचन कहिंदा किसी दे मुँह वाल नहीं देखना आप मेहनत करो ते खाओ इसे तरह तुहानूं प्रभु दे विच भी मेहनत करनी पैणी है जिहड़ा आगू हुंदा इक सेवक हुंदा उह राह दिखाउण वास्ते हुंदा आ जिहड़ा सेवक ठहराया हुंदा उह रास्ता दिखाउण वास्ते हुंदा आ जिद्दां मूसा सीगा
मूसा रास्ता दिखा रहा सी लोगों को, लेकिन चलना तो लोगों को ही पैना सीगा। मूसा किसी को गोदी चक के या जबरदस्ती नहीं लैके जा सकता सीगा। इस तरह मसीह जीवन दे विच खुदावंद एक आगू नूं ठहरांदा, एक सेवक नूं ठहरांदा, लेकिन उस सेवक नूं ठहराण तों पहलों उन्हों संसार तो मारदा, क्योंकि जदों तक कोई सेवक संसार तो मरिया होया नहीं होगा वह तुहानूं यरदन नहीं पार करवा सकता। इस करके एक सेवक का भी संसार तो मरिया होना बहुत जरूरी हुंदा है, क्योंकि बाइबल बयान करते भाई ब्रैनम ने भी कहा है अन्ना अन्ने नूं राह नहीं विखा सकता। जे सेवक अन्ना आ तो सारे खूह च डिग सकदे आ, जे सेवक प्रकाशवान आ वचन दे अनुसार तुहानूं सिखांदा आ ते तुसी कनान दे विच प्रवेश करोगे, खुदा दे राज विच जाओगे। इस करके बाइबल बयान करती आ कि साडी लड़ाई लहू अते मांस दे नाल नहीं, सगो हुकूमतां इख्तियारां इस संसार दे अंधकोर दे महाराजा ते दुष्ट आत्मियां नाल हुंदी आ जो सुरगी थावां विच रहिंदे। इस करके खुदा दे वचन दे अनुसार जीवन होना चाहिए। तुहानूं पता अज की हालात आ लोकां दे, अज लोकी भज दौड़ कर रहे हैं, बहुत लड़ाइया लग रही, बहुत कुछ हो रहा, लोकी खुदा दे के बेनतियां कर रहे प्रभु साडे जीवन नूं बचा, क्योंकि तुसीं देखो यूक्रेन दे विच लड़ाई लगी आ, रूस द्वारा यूक्रेन देश दे विच लड़ाई लगी आ, उत्थे बच्चे मर रहे हैं छोटे छोटे। अज लोकी जिन्हां ने कदे प्रार्थनावां नहीं कीतियां सी प्रार्थनावां कर रहे हैं भी खुदा साडे ते दया कर। लेकिन मैं तुहानूं दसना चाहना जे कोई लहू दे हेठ आ जे वह खत्म भी हो जाता है वह तां भी जिउंदा ही आ, लेकिन तरस उन्हां लोकां ते आ जिहड़े लहू दे हेठ नहीं आ, जिन्हां ने यीशु मसीह दे नाम च बसमा नहीं लिया, जिहड़े जीवन नहीं बतीत कर रहे, जिन्हां दी अखां ही नहीं खुल्लियां हले तक, वह लोगों के तरस आता कई बार। हुण नबी ने कहा आ कहिंदा तुहानूं सारे शस्त्र वस्त्र धारने पैणे जो खुदा का वचन सानूं कहिंदा आ, वचन के अनुसार तुहानूं जीवन बतीत करना पैणा, नहीं तो शैतान इन्ना क चलाक चुस्ता वह किस समय किस बंदे नूं ढा सुट्टे कुछ नहीं पता, लेकिन वह किदे ते हमला नहीं कर सकता जिदे कोल शस्त्र ते बस्तर आ, खुदा दे हथियार आ। हुण जे तुसीं कहिंदे असीं प्रभु दे योद्धे आ ते तुहाडे कोल हथियारां दा होना बहुत जरूरी आ, जे तुसीं हथियार तो बिना हो ते खुदा दे योद्धे नहीं हो, क्योंकि हथियार होने बहुत जरूरी आ। जे अज यूक्रेन दे विच लड़ाई लगी आ, जे ओह रूस दे नाल लड़ रहे आ ते हथियारां दे नाल लड़ रहे आ, हले कहा जांदा वी रूस को बहुत शक्ति आ, बहुत पावर आ, परमाणु बंब आ, हाइड्रोजन बंब आ, सब कुछ उहदे कोल आ, लेकिन उस देश जिहड़ा कुछ भी नहीं उहदे सामने, लेकिन वह लड़ रहा आ। इसे तरह हौसले दे नाल लड़ाई हुंदी आ, उहदे शरीरक तुहानूं गल दस रहा, लेकिन जे तुहानूं आत्मिक गल दसां जे तुसीं आत्मा दे विच देखो तुसीं कल्ले हुंदे हो, शैतान तुहाडे ते हमला करदा, लेकिन तुहाडे कोल सब तो वड्डा हथियार हुंदा आ जो खुदा ने तुहानूं दित्ता आ, वह प्रार्थना आ, सब तो वड्डा हथियार प्रार्थना। इस करके इहनूं कहा सारे शस्त्र वस्त्र धारो, कल्ली प्रार्थना नहीं, प्रार्थना के नाल नाल तुहाडा जीवन भी वचन के अकॉर्डिंग होना चाहिए आ। इस करके भाई ब्रैनम ने कहा आ असी एक खतरनाक समय विच रह रहे, एक केड़ा समा चल रहा, खतरनाक समा चल रहा आ, असी उस समय विच रह रहे हाँ जदों संसार के मनुख मौत तो डरे हुए आ। कि अज मौत तो नहीं डरिया संसार, अज पूरा वर्ल्ड जो रूस से यूक्रेन की लड़ाई लगी पूरा वर्ल्ड डरिया होया कि तीजा वर्ल्ड वार ना शुरू हो जाए, जो तीजा वर्ल्ड वार शुरू हो जा तो तुम्हें पता मिजाइला डिग्रियां हैं, जो भी वर्ल्ड वार शुरू हुए या दो वर्ल्ड वार पहले हुए हैं मिजाइला डिगिया, लखा दे लख लोग मर गए, छोटे छोटे बच्चे मर गए। इस करके भाई ब्रैनम ने कहा अज जो संसार के मनुख मौत तो डरे हुए हैं, महान आदमी वह हैं वह डरे हुए हैं कि कौन है जो पहला बंब सुट्टन वाला है। अज लोगों दिमाग च यही है भी कितने बंब सुट देना रूस ने कुछ नहीं पता, क्यों वचन पूरा हो रहा है, जब पहला बंब सुटिया जाता है फिर सारा कुछ ही एक लड़ी दे विच आ जाता है। मसीही लई संसार विच सब तो ज्यादा खुशी का समा होना चाहिए है, समय बदलन जा रहे हैं, बुढ़ा जवान होने वाला है, जज लड़ाइया लग रही लोगों को चिंता, लेकिन वो दुल्हन को कोई चिंता नहीं, सानू कोई चिंता नहीं, सानू पता आ जे लड़ाइया लग रही आ तो समा भी नेड़े आ, समा नेड़े आ, खुदा का वचन पूरा हो रहा, जे ये वचन पूरा हो रहा तो ही पता लगू भी समा नेड़े आ। तो बदल ब्रह्म ने कहा आ बुढ़ा जवान होने वाला है, मौत बड़ी तेजी नाल दूर जाने वाली है, अगाह तो फिर कोई बीमारी नहीं होगी, अगाह तो कोई भी बीमारी लिए प्रार्थना सभावां नहीं होणगियां। अज लोग प्रार्थनावां करांदे आ, वो कहिंदा अगे तो कोई भी प्रार्थना सभा नहीं होगी, फिर
क्योंकि तुसी रैप्चर दे विच चले जाओगे। गुआचिया होया लई अगाहां तो प्रार्थना सभावां नहीं होणगियां, पर परमेश्वर आवेगा अते धरती दे चारे कोनियां तो चुनिया होया नूं लवेगा अते अपने खंभ हेठ इकट्ठे करेगा अते असी जिउंदे रहांगे अते उसदे नाल उसदे स्वर्ग विच हमेशा तक राज करांगे। लेकिन राज करेगा कौन? ओही करेगा जिन्हें शस्त्र वस्त्र धारे आ, जिन्हें कोल वचन दा प्रकाशन आ। जिन्हें को वचन दा प्रकाशन नहीं आ वो कुछ नहीं कर सकता। अन्ना बंदा किसी राह नहीं दिखा सकता ते ना अन्ना बंदा कदे मंजिल ते पहुंचदा। इस करके प्रकाशन दा होना बहुत जरूरी है ते बहुत खुशी की गल आ। साडे समय दे विच खुदा ने एक नबी नूं भेजा जिहदा नाम भाई विलियम मैरी ब्रैनम सीगा। ते जो भाई ब्रैनम आया ते उसने की किया, उसने समय दे संदेश नूं लोकां तक पहुंचाया, क्योंकि जो नबी ने बोलिया वह खुदा दी आवाज़ सी। उन्हें लोगों को दसिया भी ताड़ा जीवन किदा का होना चाहिए, ताड़े पाप किदा माफ होणगे। उन्हें औरतों को दसिया, भाइयों को दसिया भी तुसी किदा दे कपड़े पाने, किदा दा जीवन बतीत करना है। सब कुछ नबी ने दसिया, तुसी अपने बच्चों के ब्याह किदा करने हैं, वचन दे विच किदा रहना है, सारा कुछ भाई ब्रैनम द्वारा दसिया गया संदेशों के। उन्हें बाइबल नू खोल दिता, क्योंकि बाइबल बंद पुस्तक आ, इनू खोलदा कौन आ? इनू खुदा ही खोल सकता, कोई बंदा नहीं खोल सकता। तो हमेशा जो उन्हें वचन नू खोलना हुंदा वो एक नबी का इस्तेमाल करता। उन्हें मूसा के समय मूसा का इस्तेमाल किया, फिर उन्हें यहोशुआ का इस्तेमाल किया, हर समय के उन्हें इस्तेमाल किया है। इस तरह खुदा इस्तेमाल करता। लेकिन असी जिहड़े समय च रह रहे हैं खतरनाक युग आ, इस करके जो खुदा का वचन कहता उहदे अनुसार ताडा जीवन होना चाहिए। जे तुसी वचन के अनुसार जीवन नहीं बतीत करते तो बड़ी माड़ी गल आ, बहुत माड़ी गल आ। जे कोई मनुख दे कोल समय का संदेश पहुँचा तो वह की कर रहा है? जीवन नहीं बतीत कर रहा। इहदा मतलब फिर वह बंदा अग्ञानी आ, उहनू समझ ही नहीं, फिर उस बंदे नू उस भैन भाई नू समझ ही नहीं आ कि समय का संदेश साढ़े को आया, साढ़े को जीवन की गल आई हैं। अज लोग भगतियां करते हैं, तुहानू पता दूजे धर्मां च देखो किदां लोग भगतियां करते हैं, नंगे पैर कितने कितने दूर दूर जाते, की कुछ करते हैं, क्यों भी सानू खुदा मिल जाए। हुण मैं तुहानू दसना चाहना जिन्हां लोगों को खुदा इदां ही मिल गया उहनू एवें समझदे आ, वो एवें समझ लेंदे आ कि प्रभु की दया होगी बस ठीक आ। लेकिन मैं तुहानू दसना चाहना आ खुदा बहुत लोग आ, मान लो ताडे कोल पैसे आ, ताडे कोल 5-10 रुपए, कई बार ताडे 5 या 10 रुपए गुम जाते हैं, तुसी थोड़ी देर लभदे हो फिर तुसी की करदे? छड्डो परा, 5-10 रुपए सी कोई गल नहीं, मिल गए ठीक आ, ना मिले कोई गल नहीं। जे ताडा 1,00,000 रुपया गुम जाए या ताडी सोने की अंगूठी या ताडे कोई भी कीमती समान आ गुम जाए, तुसी भज्जे फिरोगे। बंदा भज्जिया फिरता है, वह कहिंदा मेरा कीमती समान गुम गया है। अज लोगों ने खुदा के वचन को छोटी कीमत वाला समझिया, 5-10 रुपये समझिया है, लभ गया ठीक है वचन, जे ना लभ्या तो भी कोई गल नहीं, जे खुदा ने कुछ करता ठीक है, जे ना किया कोई गल नहीं। ये विश्वासियों की निशानी नहीं है। जिहड़ा बंदा विश्वासी हुंदा खुदा वंद के पिछे भज्जिया रहिंदा है, क्योंकि सब तो भारे मुल का मोती पता की है? खुदा का खालस वचन, समय का संदेश ही वो कीमती सोना आ जिदी भाल दे विच तुसी रहना है। ते लाड़ी हमेशा जदों शिंगार करती आ ते वो वचन दे नाल शिंगार करती है। इस करके खुदा दे वचन नूं एवें ना समझो भी खुदा ने कुछ करता ठीक आ, जे खुदा लै गया तां भी ठीक आ, उहदी मर्जी असी नहीं चल सकते, तुहानूं चलना पैणा। जे समय का संदेश तुहाडे तक पहुंचा आ ते तुसी खुदा दी रेंज दे विचों हुण चलना तुहानूं पवेगा। इदों मूसा दे पिछे पिछे इजराइली लोग जा रहे सीगे, तो जो उन्होंने देखा लाल समुद्र अगे आया तो उन्होंने कुड़कुड़ करनी शुरू कर दी, क्योंकि वह शरीरक मत वाले लोग सीगे। लेकिन जिहड़ा मूसा सीगा वह खुदा दे नाल गल्लां करन वाला मनुख सीगा। तो मूसा ने की किया? मूसा ने कहा डरो ना, खुदा दे कम्मां नूं हुण तुसीं वेखोगे। तो मूसा ने जो प्रार्थना की समुद्र दो भाग हो गया, तो वह लोग सुखी भूमि दे विच्चों बिल्कुल सुकी भूमि दे विच्चों वो लाल समुद्र के बाहर निकल गए। लेकिन जो लोगों ने वचन के अनुसार जीवन नहीं बतीत किया, उन्होंने जिहड़ा खुदा वल्लों सेवक ठहराया गया से तुच्छ उहदे खिलाफ बोलन लग गए, तुच्छ जानन लग गए, तो खुदा ने सारी पीढ़ी खत्म कर दी जिन्नी पुरानी पीढ़ी सी। खुदा किस तरह काम करता? खुदा नियमों के नाल काम करता, वचन के अनुसार काम करता है वो। इस करके जे खुदा के वचन के पिछे चलना आ तो तुहानू आग्ञाकारी करनी पवेगी।
इस करके बाइबल कहती शस्त्र वस्त्र धारो ते तुहानूं धारने पैणे आ जे तुसीं अपने आप नूं योद्धा कहिंदे आ, नहीं तां फिर बहुत दिक्कत वाली गल आ। ते जदों खुदा दा आत्मा आंदा आ ते ओह की करदा, जदों पवित्र आत्मा आंदा ते जीवनां नूं बदल दिंदा आ। हुण तुहानूं पता जदों पवित्र आत्मा उतरिया ते की होया, असीं कढांगे रसूलां दे करतब 3:1। ਸੂਲਾਂ ਦੇ ਕਰਤੱਵ 3:1। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਦੋਂ ਖੁਦਾ ਕਿਸੇ ਦੇ ਜੀਵਨ ਦੇ ਵਿੱਚ ਆਉਂਦਾ ਤਾਂ ਉਹ ਕਰਦਾ ਕੀ ਆ। ਅੱਜ ਲੋਕੀ ਕਹਿੰਦੇ ਵੀ ਅਸੀਂ ਪ੍ਰਭੂ ਦੇ ਵਿੱਚ ਆ ਗਏ ਹਾਂ। ਜੇ ਤੁਸੀਂ ਪ੍ਰਭੂ ਦੇ ਵਿੱਚ ਆ ਗਏ ਹਾਂ ਤਾਂ ਖੁਦਾ ਤੁਹਾਡੇ ਜੀਵਨ 'ਚ ਕੋਈ ਕੰਮ ਕਿਉਂ ਨਹੀਂ ਕਰ ਰਿਹਾ ਫਿਰ? ਇਹਦਾ ਮਤਲਬ ਤੁਸੀਂ ਪ੍ਰਭੂ ਦੇ ਵਿੱਚ ਆਏ ਨਹੀਂ ਹੋ। ਜਿਹੜਾ ਮਨੁੱਖ ਖੁਦਾ ਦੇ ਵਿੱਚ ਹੁੰਦਾ ਆ ਤੇ ਜਿਹਦੇ ਵਿੱਚ ਖੁਦਾ ਹੁੰਦਾ ਆ ਉਹਦੇ ਜੀਵਨ 'ਚ ਕੰਮ ਹੁੰਦਾ। ਹੁਣ ਜੇ ਅਸੀਂ ਪੜ੍ਹਦੇ ਹਾਂ ਰਸੂਲਾਂ ਦੇ ਕਰਤੱਵ 3:3 ਚ ਲਿਖਿਆ, ਪਤਰਸ ਅਤੇ ਯੂਹੰਨਾ ਪ੍ਰਾਰਥਨਾ ਕਰਨ ਦੇ ਵੇਲੇ 3 ਪਹਿਰ ਹੈਕਲ ਨੂੰ ਚਲੇ ਜਾਂਦੇ ਸਨ ਅਤੇ ਲੋਕ ਇੱਕ ਜਮਾਂਤਰੂ ਲੰਗੇ ਨੂੰ ਚੁੱਕੀ ਲਈ ਜਾਂਦੇ ਸਨ ਅਤੇ ਰੋਜ਼ ਹੈਕਲ ਦੇ ਫਾਟਕ 'ਤੇ ਇੱਕ ਸੋਹਣਾ ਸਰੀਦਾ ਹੈ ਬਹਾਲ ਦਿੰਦੇ ਸਨ ਭਈ ਉਹ ਹੈਕਲ ਵਿੱਚ ਜਾਣ ਵਾਲਿਆਂ ਤੋਂ ਭਿੱਖਿਆ ਮੰਗੇ। ਹੁਣ ਜਿਹੜਾ ਪਤਰਸ ਅਤੇ ਯੂਹੰਨਾ ਸੀਗਾ, ਜਦੋਂ ਪਵਿੱਤਰ ਆਤਮਾ, ਜੇ ਅਸੀਂ 2 ਚੈਪਟਰ ਪੜ੍ਹਦੇ ਹਾਂ ਤੇ 2 ਚੈਪਟਰ ਦੇ ਵਿੱਚ 35 ਦੇ ਦਿਨ ਪਵਿੱਤਰ ਆਤਮਾ ਉਤਰਿਆ, ਜੇ ਅਸੀਂ ਰਸੂਲਾਂ ਦੇ ਕਰਤੱਵ 2 ਅਧਿਆਏ ਪੜ੍ਹਦੇ ਹਾਂ ਤੇ ਜਦੋਂ ਪਵਿੱਤਰ ਆਤਮਾ ਉਤਰਿਆ ਤੇ ਪਵਿੱਤਰ ਆਤਮਾ ਉਤਰਨ ਤੋਂ ਬਾਅਦ ਬੰਦਾ ਖਾਲੀ ਨਹੀਂ ਬਹਿ ਸਕਦਾ, ਖੁਦਾ ਕੰਮ ਲੈਂਦਾ ਉਸ ਬੰਦੇ ਤੋਂ ਜਿਹਦੇ ਅੰਦਰ ਆਤਮਾ ਹੁੰਦਾ, ਪ੍ਰਭੂ ਨੂੰ ਇਸਤੇਮਾਲ ਕਰਦਾ। ਇਹ ਨਿਸ਼ਾਨੀ ਆ, ਇਹ ਹਮੇਸ਼ਾ ਯਾਦ ਰੱਖਣਾ, ਜਿਹਦੇ ਅੰਦਰ ਖੁਦਾ ਦਾ ਪਵਿੱਤਰ ਆਤਮਾ ਉਤਰਦਾ ਉਹ ਬੰਦਾ ਵਿਹਲਾ ਨਹੀਂ ਰਹਿੰਦਾ, ਉਹ ਬੰਦਾ ਕੰਮ ਕਰਦਾ ਆ। ਕਿਹੜਾ ਕੰਮ ਕਰਦਾ? ਸੰਸਾਰੀ ਕੰਮ ਦੀ ਗੱਲ ਨਹੀਂ ਮੈਂ ਕਰ ਰਿਹਾ, ਉਹ ਵਚਨ ਦਾ ਕੰਮ ਕਰਦਾ ਹੈ। ਕਿਉਂਕਿ ਵਿਹਲੇ ਪਤਾ ਕਿਹਨੂੰ ਕਿਹਾ ਜਾਂਦਾ? ਅੱਜ ਲੋਕੀ ਕਹਿੰਦੇ ਵੀ ਉਹ ਬੰਦਾ ਕੰਮ ਨਹੀਂ ਕਰਦਾ ਜੀ, ਉਹ ਵਿਹਲਾ। ਉਹ ਵਿਹਲਾ ਨਹੀਂ ਆ, ਜਿਹੜਾ ਵਿਹਲਾ ਉਹ ਬੰਦਾ ਹੁੰਦਾ ਆ, ਕਹਿਣ ਦਾ ਮਤਲਬ ਵੀ ਜਿਹੜਾ ਖੁਦਾ ਦੇ ਕੰਮਾਂ ਨੂੰ ਨਹੀਂ ਕਰ ਰਿਹਾ, ਜਿਹੜਾ ਬੰਦਾ ਖੁਦਾ ਦੇ ਕੰਮਾਂ ਨੂੰ ਨਹੀਂ ਕਰ ਰਿਹਾ ਉਹ ਵਿਹਲਾ ਹੁੰਦਾ ਆ। ਜੇ ਕੋਈ ਸੰਸਾਰ ਦੇ ਕੰਮਾਂ ਵਿੱਚ ਲੱਗਾ ਹੋਇਆ ਆ, ਸੰਸਾਰ ਦੇ ਕੰਮ ਕਰ ਰਿਹਾ ਆ ਤੇ ਉਹ ਕੋਈ ਕਮਾਈ ਨਹੀਂ ਆ। ਲੇਕਿਨ ਅਸਲੀ ਕਮਾਈ ਕੀ ਹੈ? ਅਸਲੀ ਕਮਾਈ ਹੁੰਦੀ ਖੁਦਾ ਦੇ ਕੰਮਾਂ ਨੂੰ ਕਰਨਾ। ਤੇ ਜਿਹੜਾ ਬੰਦਾ ਸੰਸਾਰ ਦੇ ਕੰਮ ਕਰੀ ਜਾਂਦਾ ਆ ਉਹ ਖੁਦਾ ਦੇ ਭਾਣਾ ਵਿਹਲਾ ਹੀ ਆ, ਉਹ ਖੁਦਾ ਦੇ ਕੋਈ ਕੰਮ ਨਹੀਂ ਕਰਦਾ। ਇਸ ਕਰਕੇ ਹਮੇਸ਼ਾ ਵਚਨ ਕਹਿੰਦਾ ਖੁਦਾ ਦੇ ਕੰਮਾਂ 'ਚ ਲੱਗੇ ਰਹੋ। ਜਦੋਂ ਪਵਿੱਤਰ ਆਤਮਾ ਇਹਨਾਂ ਦੇ ਉੱਪਰ 120 ਦੀ ਜਮਾਤ 'ਤੇ ਉਤਰਿਆ ਤੇ ਖੁਦਾ ਨੇ ਵਿਹਲਾ ਨਹੀਂ ਰਹਿਣ ਦਿੱਤਾ, ਪ੍ਰਭੂ ਨੇ ਕੰਮ ਕਰਵਾਏ। ਕਿਉਂਕਿ ਇਹੀ ਨਿਸ਼ਾਨੀ ਹੁੰਦੀ ਖੁਦਾ ਇਸਤੇਮਾਲ ਕਰਦਾ, ਜਦੋਂ ਆਤਮਾ ਕਿਸੇ ਦੇ ਅੰਦਰ ਆਉਂਦਾ ਉਹਦਾ ਇਸਤੇਮਾਲ ਕਰਦਾ। ਮੈਂ ਬਾਈਬਲ 'ਚ ਤੁਹਾਨੂੰ ਬਹੁਤ ਹਵਾਲੇ ਦੇ ਸਕਦਾ, ਜਦੋਂ ਖੁਦਾ ਨੇ ਕਿਸੇ ਬੰਦੇ ਨੂੰ ਦਰਸ਼ਨ ਦਿੱਤਾ, ਕਿਸੇ ਨੂੰ ਚੁਣਿਆ ਤੇ ਖੁਦਾ ਨੇ ਕੰਮ ਲਏ, ਵਿਹਲੇ ਥੋੜ੍ਹੀ ਰੱਖੇ ਆ। ਤੇ ਕਿੱਦਾਂ ਅੱਜ ਮਨੁੱਖ ਕਹਿ ਦਿੰਦਾ ਵੀ ਅਸੀਂ ਤਾਂ ਖੁਦਾ ਦੇ ਆਤਮਾ ਦੁਆਰਾ ਚੱਲਦੇ ਹਾਂ, ਕੰਮ ਤਾਂ ਤੁਹਾਡੇ ਜੀਵਨ 'ਚ ਹੈ ਹੀ ਨਹੀਂ, ਤੇ ਆਤਮਾ ਦੁਆਰਾ ਕਿੱਦਾਂ ਚੱਲਦੇ ਹੋ ਫਿਰ ਤੁਸੀਂ? ਇਹਦਾ ਮਤਲਬ ਜਿਹੜੀ ਟਿੱਪਣੀ, ਜਿਹੜੀ ਡਾਕਟਰਿਨ ਤੁਸੀਂ ਕਰਦੇ ਹੋ ਉਹ ਗਲਤ ਆ, ਉਹ ਤੁਹਾਡੀ ਸਰੀਰਕ ਸੋਚ ਆ, ਖੁਦਾ ਦਾ ਇਸਤੇਮਾਲ ਕਰਦਾ। ਹੁਣ ਦੇਖੋ ਜਦੋਂ ਪਵਿੱਤਰ ਆਤਮਾ ਉਤਰਿਆ ਉਹਦੇ ਬਾਅਦ ਕੀ ਹੋਇਆ? ਪਤਰਸ ਅਤੇ ਯੂਹੰਨਾ, ਇਹਦੇ ਬਾਰੇ ਲਿਖਿਆ ਗਿਆ ਬਾਈਬਲ 'ਚ, ਕਹਿੰਦਾ ਸੋਹਣਾ ਸਰੀਦਾ ਹੈ ਹੈਕਲ ਵਿੱਚ ਜਾਣ ਵਾਲਿਆਂ ਤੋਂ ਭਿੱਖਿਆ ਮੰਗੇ। ਜਦੋਂ ਇਹ ਜਾ ਰਹੇ ਸੀ ਭਿੱਖਿਆ ਮੰਗਣ ਵਾਲਾ ਆਇਆ, ਜਾਂ ਉਸਨੇ ਪਤਰਸ ਅਤੇ ਯੂਹੰਨਾ ਨੂੰ ਹੈਕਲ ਵਿੱਚ ਜਾਂਦਿਆਂ ਵੇਖਿਆ ਤਾਂ ਉਹਨਾਂ ਤੋਂ ਪੁੱਛਿਆ ਭਿੱਖਿਆ ਮੰਗੀ। ਤਦੋਂ ਪਤਰਸ ਨੇ ਯੂਹੰਨਾ ਦੇ ਨਾਲ ਉਸਨੂੰ ਧਿਆਨ ਨਾਲ ਵੇਖ ਕੇ ਆਖਿਆ ਕਿ ਸਾਡੇ ਵੱਲ ਵੇਖ। ਹੁਣ ਜਿਹੜਾ ਭੀਖ ਮੰਗ ਰਿਹਾ ਆ ਉਹ ਕਹਿੰਦਾ ਮੈਨੂੰ ਕੁਛ ਦੇ, ਉਹ ਬੜੇ ਧਿਆਨ ਨਾਲ ਦੇਖ ਰਹੇ। ਲੇਕਿਨ ਪਤਰਸ ਨੇ ਕੀ ਕਿਹਾ? ਯੂਹੰਨਾ ਨੇ ਕੀ ਕਿਹਾ? ਕਹਿੰਦੇ ਸਾਡੇ ਵੱਲ ਦੇਖ। ਤਾਂ ਉਹਨਾਂ ਨੇ ਉਸ ਕੋਲੋਂ ਕੁਛ ਲੱਭਣ ਦੀ ਆਸਾ ਕਰਕੇ ਉਹਨਾਂ ਵੱਲ ਧਿਆਨ ਕੀਤਾ। ਹੁਣ ਉਹ ਧਿਆਨ ਨਾਲ ਦੇਖ ਰਿਹਾ ਕਿ ਮੈਨੂੰ ਕੁਛ ਮਿਲੂਗਾ, ਪਰ ਪਤਰਸ ਨੇ ਆਖਿਆ ਸੋਨਾ ਚਾਂਦੀ ਤਾਂ ਮੇਰੇ ਕੋਲ ਨਹੀਂ। ਹੁਣ ਪੈਸਾ ਨਹੀਂ ਹੈ ਖੁਦਾ ਦੇ ਸੇਵਕਾਂ ਕੋਲ, ਲੇਕਿਨ ਕੀ ਆ? ਵਚਨ, ਵਚਨ ਆ ਉਹਨਾਂ ਦੇ ਕੋਲ। ਤਦ ਪਤਰਸ ਨੇ ਆਖਿਆ ਸੋਨਾ ਚਾਂਦੀ ਤਾਂ ਮੇਰੇ ਕੋਲ ਨਹੀਂ, ਪਰ ਜੋ ਮੇਰੇ ਕੋਲ ਹੈ ਸੋ ਤੈਨੂੰ ਦਿੰਦਾ ਹਾਂ, ਯੇਸ਼ੂ ਮਸੀਹ ਨਾਸਰੀ ਦੇ ਨਾਮ ਨਾਲ ਤੁਰ ਫਿਰ। ਵਚਨ ਅੰਦਰ ਸੀ ਤੇ ਵਚਨ ਕੀ ਹੋਇਆ? ਬਾਹਰ ਆ ਗਿਆ, ਵਚਨ ਕ੍ਰਿਆਸ਼ੀਲ ਹੋਇਆ। ਤੇ ਦੇਖੋ ਜਦੋਂ ਖੁਦਾ ਦਾ ਆਤਮਾ ਕਿਸੇ ਦੇ ਅੰਦਰ ਆਉਂਦਾ ਤੇ ਉਹ ਅੰਦਰ ਨਹੀਂ ਰਹਿੰਦਾ, ਉਹ ਕ੍ਰਿਆਸ਼ੀਲ ਹੁੰਦਾ ਆ। ਤਾਂ ਹੀ ਤਾਂ ਕਹਿ ਰਹੇ ਹਾਂ ਜੇ ਲੋਕੀ ਦਾਵਾ ਕਰਦੇ ਆ ਜੀ ਸਾਡੇ ਅੰਦਰ ਪਵਿੱਤਰ ਆਤਮਾ, ਫਿਰ ਕ੍ਰਿਆਸ਼ੀਲ ਕਿਉਂ ਨਹੀਂ ਹੁੰਦਾ ਵਚਨ? ਇਹਦਾ ਮਤਲਬ ਤੁਹਾਡੇ ਅੰਦਰ ਪਵਿੱਤਰ ਆਤਮਾ ਨਹੀਂ ਆ, ਜੇ ਉਹ ਕ੍ਰਿਆਸ਼ੀਲ ਨਹੀਂ ਹੋ ਰਿਹਾ। ਹੁਣ ਪਤਰਸ ਦੇ ਅੰਦਰ ਪਵਿੱਤਰ ਆਤਮਾ ਸੀ, ਯੂਹੰਨਾ ਦੇ ਅੰਦਰ ਪਵਿੱਤਰ ਆਤਮਾ ਸੀ ਤੇ ਉਹ ਕ੍ਰਿਆਸ਼ੀਲ ਹੋਇਆ।
यीशु मसीह नासरी दे नाम विच तुर फिर तां उसने उसका सज्जा हथ फड़ के उसनू उठा लिया। उस वेले उसके पैर अते गिट्टे तकड़े हो गए। हुण लोकां दे भाणे तां इन्हां नू कहिंदे होणे जी वेले आ, इह कड़ा काम कर रहे, खुदा दे काम कर रहे, लेकिन इह काम कर रहे असली काम आया, खुदा दा काम असली काम आ। उस वेले पैर अते गिट्टे तकड़े हो गए अते उह कुद के उठ खड़ा होया अते तुरन लगा अते तुरदा अते छाला मारदा अते परमेश्वर दी उस्तत करदा होया हैकल दे विच गया। हुण देखो हैकल दे विच गया, ਇਹ ਵੇਖ ਕੇ ਪਤਰਸ ਨੇ ਲੋਕਾਂ ਨੂੰ ਅੱਗਿਓਂ ਆਖਿਆ, ਹੇ ਇਸਰਾਇਲੀਓ, ਇਸ ਮਨੁੱਖ ਉੱਤੇ ਤੁਸੀਂ ਕਿਉਂ ਅਚਰਜ ਮੰਨਦੇ ਹੋ ਅਤੇ ਸਾਡੇ ਵੱਲ ਕਿਉਂ ਕੰਮ ਨੂੰ ਤੱਕਦੇ ਹੋ? ਭਈ ਜਾਣੀਦਾ ਅਸਾਂ ਆਪਣੀ ਸਮਰਥਾ ਜਾਂ ਭਗਤੀ ਨਾਲ ਇਹ ਨੂੰ ਤੁਰਨ ਦੀ ਸ਼ਕਤੀ ਦਿੱਤੀ? ਅਬਰਾਹਮ ਅਤੇ ਇਸਾਕ ਯਕੂਬ ਦੇ ਪਰਮੇਸ਼ਵਰ ਨੇ ਅਰਥਾਤ ਸਾਡੇ ਪਿਓ ਦਾਦਿਆਂ ਦੇ ਪਰਮੇਸ਼ਵਰ ਨੇ ਆਪਣੇ ਸੇਵਕ ਯੀਸ਼ੂ ਦੀ ਵਡਿਆਈ ਕੀਤੀ, ਜਿਸ ਨੂੰ ਤੁਸਾਂ ਹਵਾਲੇ ਕੀਤਾ ਅਤੇ ਪਿਲਾਤੁਸ ਦੇ ਸਾਹਮਣੇ ਉਸ ਤੋਂ ਇਨਕਾਰ ਕੀਤਾ ਅਤੇ ਉਸਨੂੰ ਛੱਡ ਦੇਣ ਦੀ ਦਲੀਲ ਕੀਤੀ। ਹੁਣ ਦੇਖੋ ਕੀ ਹੁੰਦਾ ਆ, ਜਦੋਂ ਇਹਨਾਂ ਲੋਕਾਂ ਦਾ ਪਵਿੱਤਰ ਆਤਮਾ ਨੇ ਇਸਤੇਮਾਲ ਕੀਤਾ ਤੇ ਇਹਨਾਂ ਨੇ ਚਮਤਕਾਰ ਕੀਤਾ। ਇਹਨਾਂ ਨੇ ਇਹ ਪ੍ਰਚਾਰ ਨਹੀਂ ਕੀਤਾ ਬਰਕਤ ਲੈ ਲਓ, ਟੀਵੀ ਲੈ ਲਓ, ਘਰ ਲੈ ਲਓ, ਗੱਡੀਆਂ ਲੈ ਲਓ। ਇਹਨਾਂ ਨੇ ਕਿਹਾ ਜੋ ਸਾਡੇ ਕੋਲ ਆ ਅਸੀਂ ਉਹ ਤੈਨੂੰ ਦਿੰਦੇ ਹਾਂ। ਇੱਕ ਬੰਦਾ ਜਿਹੜਾ ਲੰਗੜਾ ਸੀਗਾ, ਕਿਉਂਕਿ ਬਾਈਬਲ ਬਿਆਨ ਕਰਦੀ ਆ ਜਮਾਨਤ ਨੂੰ ਲੰਗੇ ਨੂੰ, ਲੰਗੜਾ ਸੀਗਾ ਉਹ, ਤੁਰ ਨਹੀਂ ਸੀ ਸਕਦਾ, ਉਹਨੂੰ ਪੈਰਾਂ ਤੇ ਖੜਾ ਕਰ ਦਿੱਤਾ। ਤੇ ਸਭ ਤੋਂ ਵੱਡੀ ਬਰਕਤ ਇਹ ਸੀ ਜਦੋਂ ਕੋਈ ਬੰਦਾ ਪੈਰਾਂ ਤੇ ਖੜਾ ਹੁੰਦਾ ਫਿਰ ਉਹ ਕੰਮ ਕਰ ਸਕਦਾ ਆ, ਉਹ ਪੈਸਾ ਕਮਾ ਸਕਦਾ ਆ, ਲੇਕਿਨ ਭੀਖ ਮੰਗਣੀ ਵਧੀਆ ਗੱਲ ਨਹੀਂ ਆ। ਇਸ ਕਰਕੇ ਖੁਦਾ ਦਾ ਵਚਨ ਕਹਿੰਦਾ ਕਿਸੇ ਮਨੁੱਖ ਤੇ ਆਸ ਨਾ ਰੱਖੋ। ਕਈ ਵਾਰ ਮਨੁੱਖ ਸੋਚਦਾ ਮੇਰਾ ਰਿਸ਼ਤੇਦਾਰ ਮੇਰਾ ਕਰਜ਼ਾ ਲਾ ਦੂਗਾ, ਮੇਰਾ ਰਿਸ਼ਤੇਦਾਰ ਆਹ ਕਰ ਦੂਗਾ, ਲੇਕਿਨ ਖੁਦਾ ਦਾ ਵਚਨ ਕਹਿੰਦਾ ਤੁਸੀਂ ਮਨੁੱਖ ਤੇ ਆਸ ਨਾ ਰੱਖੋ। ਆਸ ਕਿਹਦੇ ਤੇ ਰੱਖਣੀ ਆ? ਜਿਉਂਦੇ ਯਹੋਵਾ ਤੇ ਆਸ ਰੱਖਣੀ ਆ। ਹੁਣ ਇੱਥੇ ਜਦੋਂ ਇਹ ਬੰਦਾ ਚੰਗਾ ਹੋਇਆ ਤੇ ਇਹਨੇ ਜਾ ਕੇ ਭੱਜਿਆ ਫਿਰਿਆ ਨੇ ਦੱਸਿਆ ਜਾ ਕੇ ਵੀ ਮੈਨੂੰ ਪ੍ਰਭੂ ਵੱਲੋਂ ਸ਼ਿਫਾ ਮਿਲੀ ਆ। ਤੇ ਤੁਸੀਂ ਦੇਖੋ ਜਦੋਂ ਪਤਰਸ ਹੁਣਾਂ ਨੇ ਇਹ ਕੰਮ ਕੀਤਾ ਤੇ ਕਿਹਦੀ ਵਡਿਆਈ ਹੋਈ? ਖੁਦਾ ਦੀ ਵਡਿਆਈ ਹੋਈ। ਜਿਹਦੇ ਅੰਦਰ ਖੁਦਾ ਦਾ ਆਤਮਾ ਹੁੰਦਾ ਫਿਰ ਉਹ ਬੰਦਾ ਖੁਦਾ ਦੀ ਵਡਿਆਈ ਦੇ ਕੰਮਾਂ ਨੂੰ ਕਰਦਾ, ਚਾਹੇ ਉਹਨੂੰ ਵਿਰੋਧ ਸਹਿੰਦਣਾ ਪਵੇ, ਕੁਛ ਵੀ ਹੋਵੇ, ਉਹ ਵਿਰੋਧ ਵੱਲ ਨਹੀਂ ਦੇਖਦਾ, ਉਹ ਪਰਮੇਸ਼ਵਰ ਦੇ ਕੰਮਾਂ ਵੱਲ ਦੇਖਦਾ ਆ। ਤੇ ਕਿੰਨਾ ਵੱਡਾ ਕੰਮ ਇਸ ਸਥਾਨ ਦੇ ਵਿੱਚ ਹੋਇਆ। ਤੇ ਅੱਜ ਲੋਕ ਕੀ ਕਰਦੇ ਆ? ਅੱਜ ਲੋਕ ਸੋਚਦੇ ਸਾਨੂੰ ਕੁਛ ਨਾ ਕਰਨਾ ਪਵੇ, ਸਾਡੇ ਲਈ ਪ੍ਰਾਰਥਨਾ ਕੀਤੀ ਜਾਵੇ, ਸਾਨੂੰ ਘਰ ਮਿਲ ਜਾਵੇ, ਸਾਨੂੰ ਬਰਕਤਾਂ ਮਿਲ ਜਾਣ, ਸਾਨੂੰ ਕੁਛ ਨਾ। ਲੇਕਿਨ ਇਸ ਤਰ੍ਹਾਂ ਨਹੀਂ ਆ। ਅੱਜ ਮਿਸ਼ਨਾਂ ਜਥੇਬੰਦੀਆਂ ਦੇ ਵਿੱਚ ਪ੍ਰਚਾਰ ਨੂੰ ਗਲਤ ਕਰ ਦਿੱਤਾ ਗਿਆ। ਜਦੋਂ ਕੋਈ ਚਰਚਾਂ ਵਿੱਚ ਜਾਂਦਾ ਉਹਨੂੰ ਕਿਹਾ ਜਾਂਦਾ ਤੇਰੇ ਫੋਨ 'ਚ ਪੈਸੇ ਆ ਰਹੇ ਆ, ਤੇਰੇ ਕੋਲ ਕੋਠੀ ਆ ਰਹੀ ਆ, ਤੇਰੇ ਕੋਲ ਆਹ ਆ ਰਿਹਾ। ਲੇਕਿਨ ਤੁਸੀਂ ਰਸੂਲਾਂ ਦੇ ਵਿੱਚ ਦੇਖੋ, ਜਿਹੜਾ ਰਸੂਲਾਂ ਦੇ ਕਰਤੱਵ ਦੇ ਵਿੱਚ ਦੇਖੋ, ਜਿਹੜੇ ਅਸਲੀ ਰਸੂਲ ਸੀਗੇ, ਇਹਨਾਂ ਨੇ ਖੁਦਾ ਦੇ ਨਾਲ ਲੋਕਾਂ ਦੇ ਜੀਵਨਾਂ ਨੂੰ ਜੋੜਿਆ, ਬਰਕਤਾਂ 'ਤੇ ਨਹੀਂ ਲਾਇਆ। ਖੁਦਾ ਬਰਕਤ ਦਿੰਦਾ ਆ, ਇੱਦਾਂ ਨਹੀਂ ਵੀ ਬਰਕਤ ਨਹੀਂ ਦਿੰਦਾ, ਲੇਕਿਨ ਉਹ ਕਹਿੰਦਾ ਪਹਿਲਾਂ ਮੇਰੇ ਵਚਨ ਦੀ ਭਾਲ ਕਰ, ਇਹ ਸਭ ਚੀਜ਼ਾਂ ਤੈਨੂੰ ਆਪਣੇ ਆਪ ਹੀ ਮਿਲ ਜਾਣੀਆਂ। ਲੇਕਿਨ ਲੋਕੀ ਕਿਹੜੀ ਭਾਲ 'ਚ ਜਾ ਰਹੇ ਆ? ਲੋਕੀ ਸੋਚਦੇ ਪਹਿਲਾਂ ਸਾਨੂੰ ਬਰਕਤ ਮਿਲ ਜਾਵੇ। ਇਹ ਕਿੱਦਾਂ ਹੋ ਸਕਦਾ? ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ। ਮੰਨ ਲਓ ਤੁਹਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਜਾਂ ਮੇਰੇ ਬੱਚੇ ਵੀ ਸਕੂਲਾਂ 'ਚ ਪੜ੍ਹਦੇ ਆ, ਕਿ ਬਿਨਾਂ ਪੇਪਰ ਦਿੱਤੇ ਐਗਜ਼ਾਮ ਦੇ ਵਿੱਚੋਂ ਪਾਸ ਹੋ ਕੇ ਬਿਨਾਂ ਪੇਪਰ ਦਿੱਤੇ ਅਗਲੀ ਕਲਾਸ 'ਚ ਜਾ ਸਕਦੇ ਹੋ? ਤੁਸੀਂ ਪੈਸੇ ਦੇ ਦਿਓ ਸਕੂਲ 'ਚ ਜਾ ਕੇ, ਕਹੋ ਜੀ ਪੈਸੇ ਲੈ ਲਓ ਮੇਰੇ ਬੱਚੇ ਨੂੰ ਬਿਨਾਂ ਪੇਪਰ ਦਿੱਤੇ ਅਗਲੀ ਕਲਾਸ 'ਚ ਕਰ ਦਿਓ। ਕਰਨਗੇ? ਨਹੀਂ ਕਰਨਗੇ। ਇਸੇ ਤਰ੍ਹਾਂ ਖੁਦਾਬੰਦ ਵੀ ਜਦੋਂ ਉਹਨੇ ਕਿਸੇ ਮਨੁੱਖ ਨੂੰ ਅੱਗੇ ਵਧਾਉਣਾ ਹੁੰਦਾ, ਉਹਨੂੰ ਸਟੈਪ ਬਾਏ ਸਟੈਪ ਉਹ ਪ੍ਰੀਖਿਆਵਾਂ ਦੇ ਵਿੱਚੋਂ ਕੱਢਦਾ ਆ, ਦੁੱਖਾਂ ਦੀ ਕੁੱਖ ਦੇ ਵਿੱਚੋਂ ਕੱਢਦਾ ਆ, ਤਾਂ ਕਿ ਉਹ ਮਨੁੱਖ ਵਰਤਾਇਆ ਜਾਵੇ ਅਤੇ ਖੁਦਾ ਫਿਰ ਉਹਨੂੰ ਅੱਗੇ ਵਧਾਈ ਜਾਂਦਾ ਆ। ਜਿਹੜਾ ਬੰਦਾ ਪੂਰੀ ਤਰ੍ਹਾਂ ਆਤਮਾ ਪਾਇਆ ਹੋਇਆ ਹੁੰਦਾ ਆ, ਉਹ ਦੁੱਖਾਂ ਦੀ ਕੁੱਖ ਦੇ ਵਿੱਚ ਰਹਿ ਕੇ ਵੀ ਉਹਦੀ ਉਪਾਸਨਾ ਕਰਦਾ। ਉਹ ਕਹਿੰਦਾ ਪ੍ਰਭੂ ਜੀ, ਇਹ ਜੀਵਨ ਤਾਂ ਤੇਰਾ ਹੀ ਆ, ਦੁੱਖ ਦੇ ਭਾਵੇਂ ਸੁੱਖ ਦੇ ਮੈਨੂੰ ਕੋਈ ਮਤਲਬ ਨਹੀਂ। ਲੇਕਿਨ ਜਿਹੜਾ ਸਰੀਰਕ ਮਤ ਵਾਲਾ ਮਨੁੱਖ ਹੁੰਦਾ ਆ, ਉਹ ਡੋਲ ਜਾਂਦਾ ਆ। ਉਹ ਕਹਿੰਦਾ ਪ੍ਰਭੂ, ਮੈਂ ਬੜੀ ਪ੍ਰਾਰਥਨਾ ਕੀਤੀ, ਮੈਂ ਤੇਰੇ 'ਤੇ ਚੱਲਦਾ ਰਿਹਾ, 10 ਸਾਲ 20 ਸਾਲ ਹੋ ਗਏ ਭਗਤੀ ਕਰਦੇ ਹਾਂ, ਤੂੰ ਮੇਰੀ ਸੁਣਦਾ ਹੀ ਨਹੀਂ। ਇੱਦਾਂ ਕਿੱਦਾਂ ਹੋ ਸਕਦਾ? ਖੁਦਾ ਦਾ ਕੋਈ ਵਿਸ਼ਵਾਸੀ ਪਰਸਨ, ਉਹਦਾ ਵਿਸ਼ਵਾਸੀ ਧੀ ਪੁੱਤਰ ਉਹਨੂੰ ਬੁਲਾਵੇ ਅਤੇ ਉਹ ਆਵਾਜ਼ ਨਾ ਦੇਵੇ? ਇੱਦਾਂ ਹੋ ਹੀ ਨਹੀਂ ਸਕਦਾ। ਇੱਦਾਂ ਕਿਉਂ ਹੁੰਦਾ ਆ? ਕਿਉਂਕਿ ਤੁਸੀਂ ਉਹਦੀ ਰੇਂਜ ਤੋਂ ਬਾਹਰ ਹੋ ਜਾਂਦੇ ਹੋ। ਜਦੋਂ ਕੋਈ ਮਨੁੱਖ ਖੁਦਾ ਦੀ ਰੇਂਜ ਤੋਂ ਬਾਹਰ ਹੁੰਦਾ, ਫਿਰ ਉਹ ਪ੍ਰਾਰਥਨਾ ਨੂੰ ਨਹੀਂ ਸੁਣਦਾ। ਤੁਹਾਨੂੰ ਖੁਦਾ ਦੇ ਕੋਲ ਆਉਣਾ ਪਵੇਗਾ, ਅਤੇ ਖੁਦਾ ਦੇ ਕੋਲ ਆਉਣ ਦਾ ਇੱਕੋ ਹੀ ਤਰੀਕਾ ਆ, ਆਪਣੇ ਜੀਵਨ ਨੂੰ ਸਮਰਪਿਤ ਕਰਨਾ ਪੈਣਾ। ਤੁਹਾਨੂੰ ਆਪਣਾ ਕਮਾਂਡ, ਤੁਹਾਡੇ ਅੰਦਰ ਬੁਰੀਆਂ ਆਦਤਾਂ, ਹਰੇਕ ਚੀਜ਼ ਨੂੰ ਛੱਡਣਾ ਪਵੇਗਾ, ਸੰਸਾਰ ਨੂੰ ਤਿਆਗਣਾ ਪਵੇਗਾ। ਇਹ ਪਵਿੱਤਰ ਆਤਮਾ ਪਾਏ ਹੋਏ ਜਦੋਂ ਮਨੁੱਖ ਪੱਤਰ ਸੁਣਾ ਨੇ ਕੰਮ ਕੀਤਾ, ਤੇ ਪ੍ਰਭੂ ਨੇ ਕਿੱਦਾਂ ਆਵਾਜ਼ ਨੂੰ ਸੁਣਿਆ? ਇਹਨਾਂ ਦੁਆਰਾ ਲੰਗੜੇ ਸਹੀ ਹੋਏ,
अन्ने सही हुए, बड़े बड़े चमत्कार हुए, क्योंकि तुम दस रहे भी जिदे अंदर आत्मा हुंदा आ प्रभु उसे इस्तेमाल करता है, तो वेले बंदे नूं इस्तेमाल नहीं करता, उसे बंदे नूं इस्तेमाल करता जिहड़ा काम करता, जिहड़े खुदा दे काम करता। मेरे कहण दा जिहड़ा मतलब आ मेन, जिहड़ा बंदा खुदा दे काम करता प्रभु उस बंदे नूं कहिंदा भी आ बंदा मेरे काम दा आया, मेरे काम कर रहा है। जिहड़ा बंदा खुदा दे काम नहीं करता प्रभु उह बंदे नूं पसंद नहीं करता। चाहे वह जो मर्जी चर्च जा रहा कुछ भी कर रहा, खुदा दे कम्मां विच लगना बहुत जरूरी है। हुण बाइबल बयान करती है जदों पवित्र आत्मा उतरिया तो उन्हें कहा, जब नबी ने कहा पवित्र आत्मा तुम पर उतरेगा तो तुम सामर्थ पाओगे, जिदा बाइबल च लिखा, इसके बाद तुम यरूशलेम यहूदिया सामरिया तथा पृथ्वी के छोर तक मेरे गवाह होगे। और बाइबल च लिखा जो तुम पवित्र आत्मा पाओगे तुम मेरे गवाह होंगे। एदा की मतलब जो पवित्र आत्मा आऊगा तो बंदे वेले ही रहेंगे, लोगों ने काम करना सीगा, कहना तुम मेरे गवाह होंगे। अज भी इसे तरह आया, क्या तुम डॉक्टर की डिग्री हासिल कर लोगे? नबी कहता जो लोग डॉक्टर की डिग्रियां हासिल कर रहे जी, मैं डिग्री की है जी, बाइबल की डिग्री की मैं आ किया, लेकिन बाइबल से कहता कुछ लिखा नहीं। वो कहता जो मेरा आत्मा तेरे अंदर आएगा तो कुछ करेगा। और जब पेंतेकोस्त का दिन आया तो स्वर्ग से प्रचंड आंधी सनसनाहट के शब्द के साथ पवित्र आत्मा आया और उस घर को भर दिया जिसमें वे बैठे थे, और उसमें चिन्ह और चमत्कार होने लगे। जो आत्मा आया तो चिन्ह चमत्कार होने लगे। और बुद्धिजीवियों ने पूछा, हे पुरुषो कि हम क्या कर सकते हैं जिससे हमारा उद्धार हो पाएगा? पत्रस ने कहा, तुम में से हरेक प्राश्चित करे। और जो पत्रस शरीर से सीगा उसके अंदर आत्मा नहीं सी, लेकिन जो पत्रस के अंदर पवित्र आत्मा आया तो पत्रस कहता, तुम में से हरेक प्राश्चित करे अपने अपने पापों की क्षमा के लिए यीशु मसीह के नाम से बसमा लो, ता तुसी पवित्र आत्मा का दान पाओगे। और कहण का मतलब जो ताडे अंदर आत्मा आऊगा, मेरे जो कहण का मतलब आ निचोड़ आ भी जो खुदा का आत्मा ताडे अंदर आऊगा तो इस्तेमाल करूगा। जे अज तुसी इस्तेमाल नहीं हो रहे तो यदा मतलब वह आत्मा ताडे अंदर है ही नहीं। मैनू कोई भी बाइबल जो लिखत दिखा दे जिदे अंदर खुदा का आत्मा हो प्रभु ने उसको काम ना लिया हो। जिन्हां दे अंदर आत्मा सी प्रभु ने काम लिया, उन्हां लोगों तो काम लिया आ। हुण इसे तरह आ जो खुदा का आत्मा ताडे भी अंदर आएगा तो ताडे तो काम लवेगा, जो मेरे कहण का मतलब आ। इस करके अपने आप नूं भरो, कादे नाल भरना आ? वचन दे नाल भरना आ। इस करके बाइबल बयान करदी है, इसलिए तौबा करो भई तुहाडे पाप मिटाए जाण ता जो प्रभु दे हजूरों सुख दे दिन आउण। हुण सुख दे दिन भालदे हो ते सुख दे दिन आने कदों आ? सुख दे दिन तां आणगे जे तौबा करोगे, तौबा करोगे। बाइबल बयान करदी तौबा करो तुहाडे कहिंदा तुहाडे पाप मिटाए जाण ते सुख दे दिन आण प्रभु दे वल्लों। इस करके तौबा करो अपने अपने पापां तों, कहो प्रभु जी मेरे तों जो गलती गुनाह होए आ मैनूं माफ कर दे, मेरे जीवन को इस्तेमाल कर जिदा अपने रसूलों के जीवन इस्तेमाल किया, रूह के जीवन इस्तेमाल किया, नियोमी के जीवन इस्तेमाल किया, अस्तर के जीवन इस्तेमाल किया, मेरे भी जीवन इस्तेमाल कर। जो खुदा का आत्मा किसी को छूंदा तो इस्तेमाल करता। जो तुम कहने साडा भी इस्तेमाल हो प्रभु के अगे गिर जाओ, फिर अपना जीवन समर्पित कर देवो तो खुदा ने काम करना, नहीं तो खुदा ने कदे भी किसी जीवन च काम नहीं करना। और नबी ने कहा, परंतु पवित्र आत्मा के कामों का किया जाना परमेश्वर के राज का होना आपके ही अंदर है। परमेश्वर अपना सिंहासन आपके हृदय में लगाता है और आपकी भावनाओं और आवेशों को काबू में रखता है। तुहानू पता जो पवित्र आत्मा किसी मनुख के अंदर आता है उसके विचार उसकी भावनावां नू काबू कर लेता पवित्र आत्मा, और बंदा इमोशनल नहीं हुंदा फिर भी, इमोशनल हो गया तो प्रभु के कामों को भज। खुदावंद इमोशनल बंदे को पसंद नहीं करता कभी भी, वो उन्हां लोगों को पसंद करता जिहड़े कहिंदे खुदा असी खड़े हाँ जो मर्जी हो जाए भावें मौत क्यों ना आ जाए। सब तो लास्ट एक चीज़ होंगी मौत, जिस तो बंदा डरता है, लेकिन खुदा लोग कहते मौत आती आ जाए असी खड़े हाँ। खुदा को एवं जो लोग चाहिए मजबूती वाले, कहिंदा आपके विचारों को काबू में रखता है और आपके संग प्रेम और सौभाग्यता बनाकर रखता है, और परमेश्वर आपको प्रेम से भरता है, वो आपको सामर्थ से भरता है, वो आपको आत्मा से भरता है। कहता वो आपका स्वभाव, कहता ताड़ा स्वभाव
ਉਹ ਸਰੀਰਕ ਤੋਂ ਆਤਮਿਕ ਸੁਭਾਅ ਤੁਹਾਡਾ ਕਰ ਦਿੰਦਾ ਆ ਔਰ ਆਪਕੇ ਸਰੀਰਕ ਦੁਨਿਆਵੀ ਸੁਭਾਅ ਕੋ ਆਪਣੇ ਸੁਭਾਅ ਮੇ ਬਦਲਦਾ ਹੈ ਇਹ ਹੁੰਦਾ ਆ ਪਵਿੱਤਰ ਆਤਮਾ ਜੇ ਤੁਹਾਡਾ ਸੁਭਾਅ ਨਹੀਂ ਬਦਲਿਆ ਤੇ ਕਿਹੜਾ ਪਵਿੱਤਰ ਆਤਮਾ ਤੁਹਾਡੇ 'ਚ ਕੰਮ ਕਰ ਰਿਹਾ ਇਹਦਾ ਮਤਲਬ ਤੁਹਾਡੇ ਅੰਦਰ ਕੁਛ ਵੀ ਨਹੀਂ ਆ ਤੁਸੀਂ ਖਾਲੀ ਹੋ ਜੇ ਪਵਿੱਤਰ ਆਤਮਾ ਕੰਮ ਕਰ ਰਿਹਾ ਸੁਭਾਅ ਕਿਉਂ ਨਹੀਂ ਬਦਲੇ ਸੰਗਤੀਆਂ ਕਿਉਂ ਨਹੀਂ ਬਦਲੀਆਂ ਦੋਸਤੀਆਂ ਕਿਉਂ ਨਹੀਂ ਬਦਲੀਆਂ ਪਵਿੱਤਰ ਆਤਮਾ ਤਾਂ ਸਾਰਾ ਕੁਛ ਬਦਲ ਦਿੰਦਾ ਆ ਤੇ ਇਹਦਾ ਮਤਲਬ ਪਵਿੱਤਰ ਆਤਮਾ ਨਹੀਂ ਆ ਤੁਹਾਨੂੰ ਕੋਈ ਹੋਰ ਇਸਤੇਮਾਲ ਕਰੀ ਜਾ ਰਿਹਾ ਇਸ ਕਰਕੇ ਜਿਵੇਂ ਮੈਂ ਅੱਜ ਤੁਹਾਨੂੰ ਸਮਝਾ ਰਿਹਾ ਵਚਨ ਦੇ ਵਿੱਚੋਂ ਵੀ ਖੁਦਾਮੰਦ ਕਿੱਦਾਂ ਲੋਕਾਂ ਦਾ ਇਸਤੇਮਾਲ ਕਰਦਾ ਜਦੋਂ ਆਤਮਾ ਲੋਕਾਂ ਦੇ ਅੰਦਰ ਆਉਂਦਾ ਕਿੱਦਾਂ ਪਤਰਸ ਹੁਣਾਂ ਦਾ ਇਸਤੇਮਾਲ ਕੀਤਾ ਜਦੋਂ ਪਵਿੱਤਰ ਆਤਮਾ ਆਇਆ ਕਹਿੰਦਾ ਤੁਹਾਡੇ ਸੁਭਾਅ ਬਦਲ ਜਾਂਦੇ ਆ ਤੁਹਾਡੀ ਦੋਸਤੀਆਂ ਬਦਲ ਜਾਂਦੀਆਂ ਤੁਸੀਂ ਸਰੀਰਕ ਸੁਭਾਅ ਤੋਂ ਆਤਮਿਕ ਸੁਭਾਅ ਵਾਲੇ ਹੋ ਜਾਂਦੇ ਹੋ ਇਸਕੇ ਬਾਅਦ ਹੀ ਐਸਾ ਹੁੰਦਾ ਹੈ ਕਿ ਆਪ ਮਸੀਹ ਮੈਂ ਨਵੀਂ ਸ੍ਰਿਸ਼ਟ ਬਣ ਜਾਂਦੇ ਹੋ ਭਾਈ ਬ੍ਰੈਨਮ ਨੇ ਕਿਹਾ ਫਿਰ ਤੁਸੀਂ ਕੀ ਬਣਦੇ ਹੋ ਨਵੀਂ ਸ੍ਰਿਸ਼ਟ ਬਣ ਜਾਂਦੇ ਹੋ ਨਵੀਂ ਸ੍ਰਿਸ਼ਟ ਕੋਈ ਐਵੇਂ ਨਹੀਂ ਬਣਦਾ ਨਵੀਂ ਸ੍ਰਿਸ਼ਟ ਬਣਨ ਵਾਸਤੇ ਤਿਆਗ ਕਰਨੇ ਪੈਂਦੇ ਆ ਇਹ ਗੱਲਾਂ ਦੇ ਨਾਲ ਨਹੀਂ ਆ ਵੀ ਪ੍ਰਭੂ ਮੇਰੇ ਜੀਵਨ 'ਚ ਕੰਮ ਕਰਦੇ ਠੀਕ ਹੈ ਨਾ ਅਤੇ ਪ੍ਰਭੂ ਇੱਦਾਂ ਕੰਮ ਕਰ ਦਿੰਦਾ ਹੈ ਔਰ ਨਬੀ ਨੇ ਕਿਹਾ ਇਬਰਾਹਿਮ ਦੇ ਬਾਰੇ ਨਬੀ ਕਹਿ ਰਿਹਾ ਅਬ ਜਬ 25 ਸਾਲ ਬੀਤ ਗਏ ਤੋ ਇਬਰਾਹਿਮ 100 ਸਾਲ ਕਾ ਥਾ ਔਰ ਸਾਰਾ 90 ਸਾਲ ਕੀਤੀ ਇੱਕ ਦਿਨ ਦੂਤ ਨੀਚੇ ਆਇਆ ਦੂਤ ਥੱਲੇ ਆ ਗਿਆ ਕਿਉਂ ਥੱਲੇ ਆਇਆ ਉਹ ਵਿਸ਼ਵਾਸੀਆਂ ਦੇ ਕੋਲ ਦੂਤ ਆ ਜਾਂਦਾ ਆਪਣੇ ਲੋਕਾਂ ਕੋਲ ਦੂਤ ਆ ਜਾਂਦਾ ਔਰ ਆਪਣੀ ਪੀੜ ਤੰਬੂ ਕੀ ਔਰ ਕੀ ਹੋਈ ਥੀ ਔਰ ਉਸਨੇ ਕਿਹਾ ਇਬਰਾਹਿਮ ਮੈਂ ਤੁਸੇ ਭੇਟ ਕਰੂੰਗਾ ਔਰ ਇਬਰਾਹਿਮ ਕੋ ਬਤਾਇਆ ਕਿ ਕਿਆ ਹੋਣੇ ਜਾ ਰਿਹਾ ਥਾ ਔਰ ਨੰਨਾ ਇਸਹਾਕ ਪੈਦਾ ਹੁਆ ਥਾ ਕਿਉਂਕਿ ਇਬਰਾਹਿਮ ਨੇ ਨਾ ਤਾਂ ਅਵਿਸ਼ਵਾਸ ਮੇਂ ਹੋ ਕਰ ਪਰਮੇਸ਼ਵਰ ਕੀ ਪ੍ਰਤੀਕਿਆ ਪਰ ਸੰਦੇਹ ਕੀਆ ਪਰੰਤੂ ਔਰ ਵੀ ਮਜ਼ਬੂਤ ਹੋਤਾ ਗਿਆ ਜਿੱਦਾਂ ਜਿੱਦਾਂ ਸਮਾਂ ਨਿਕਲ ਰਿਹਾ ਸੀਗਾ 75 ਸਾਲ ਦੀ ਉਮਰ 'ਚ ਉਹਨੂੰ ਕਿਹਾ ਸੀ ਤੈਨੂੰ ਬੱਚਾ ਦਊਂਗਾ ਲੇਕਿਨ 25 ਸਾਲ ਨਿਕਲ ਰਹੇ ਸੀਗੇ ਲੇਕਿਨ ਉਹਦਾ ਵਿਸ਼ਵਾਸ ਨਹੀਂ ਰੋਲਿਆ ਮਜ਼ਬੂਤ ਹੋਈ ਗਿਆ ਮਜ਼ਬੂਤ ਹੋਈ ਗਿਆ ਕਿਉਂ ਖੁਦਾ ਦੇ ਲੋਕ ਸਮੇਂ ਵੱਲ ਨਹੀਂ ਦੇਖਦੇ ਜੇ ਖੁਦਾ ਨੇ ਕਿਹਾ ਜੀਵਨ 'ਚ ਕੰਮ ਕਰੂੰਗਾ ਤੇ ਕਰੂੰਗਾ ਉਹ ਭਾਵੇਂ ਅੱਜ ਕਰੇ ਭਾਵੇਂ ਕੱਲ੍ਹ ਕਰੇ ਤੁਹਾਨੂੰ ਵਿਸ਼ਵਾਸ ਰੱਖਣਾ ਪੈਣਾ ਕਿਉਂਕਿ ਖੁਦਾਬੰਦ ਕਦੇ ਕਿਸੇ ਨੂੰ ਖਾਲੀ ਨਹੀਂ ਮੋੜਦਾ ਆਪਣੇ ਹਜ਼ੂਰ ਦੇ ਵਿੱਚੋਂ ਹਮੇਸ਼ਾ ਯਾਦ ਰੱਖਿਓ ਔਰ ਪਰਮੇਸ਼ਵਰ ਕੀ ਮਹਿਮਾ ਕਰਦਾ ਰਿਹਾ ਕਿਉਂਕਿ ਉਸਕੇ ਦਿਮਾਗ ਮੇਂ ਨਹੀਂ ਥੀ ਯਾ ਤੋ ਉਸਕੇ ਹਿਰਦੇ ਮੇਂ ਥੀ ਉਹਦੇ ਦਿਮਾਗ 'ਚ ਨਹੀਂ ਸੀ ਗੱਲ ਪਈ ਵੀ ਖੁਦਾ ਲੈ ਮੇਰੇ ਨੇ ਕਿਉਂਕਿ ਦਿਮਾਗ ਕੀ ਕਹਿੰਦਾ ਆ ਨਹੀਂ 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 ਕੋਈ ਹੱਲ ਨਹੀਂ ਹੋ ਰਿਹਾ ਇਸ ਕਰਕੇ ਉਹਨੇ ਖੁਦਾ ਨੇ ਕਿਹਾ ਜਿਹੜੇ ਵਚਨ ਆ ਤੁਹਾਡੇ ਹਿਰਦੇ ਦੀ ਪੱਟੀ ਦੇ ਵਿੱਚ ਹੋਣੇ ਚਾਹੀਦੇ ਹਿਰਦੇ ਦੀ ਪੱਟੀ 'ਤੇ ਵਚਨ ਹੋਣਾ ਚਾਹੀਦਾ ਕਿਉਂਕਿ ਉਸਕੇ ਦਿਮਾਗ ਮੇਂ ਨਹੀਂ ਥੀ ਇਹ ਬਾਤ ਯਾ ਤੋ ਉਸਕੇ ਹਿਰਦੇ ਮੇਂ ਥੀ ਪਰਮੇਸ਼ਵਰ ਕਾ ਸਿੰਘਾਸਨ ਦਿਲ ਮੇਂ ਹੋਤਾ ਹੈ ਭਾਈ ਬ੍ਰੈਨਮ ਨੇ ਕਿਹਾ ਜਿਹੜਾ ਪਰਮੇਸ਼ਵਰ ਦਾ ਸਿੰਘਾਸਨ ਹੁੰਦਾ ਆ ਉਹ ਦਿਲ ਦੇ ਵਿੱਚ ਹੁੰਦਾ ਸਿੰਘਾਸਨ ਉਹਦਾ ਦਿਲ 'ਚ ਸਿੰਘਾਸਨ ਹੁੰਦਾ ਵਹੀ ਹਮ ਏਕ ਬਣਦੇ ਔਰ ਏਕ ਹੀ ਉਦੇਸ਼ ਮੇਂ ਉਪਲਬਧੀ ਪ੍ਰਾਪਤ ਕਰਦੇ ਹੈ ਠੀਕ ਹੈ ਨਾ ਕਦੇ ਵੀ ਕੋਈ ਚੀਜ਼ ਸੋਚਣੀ ਹੈ ਉਹ ਦਿਮਾਗ ਤੋਂ ਨਹੀਂ ਸੋਚਣੀ ਦਿਮਾਗ ਤਾਂ ਬਹੁਤ ਕੁਛ ਕਹਿੰਦਾ ਹੈ ਇੱਦਾਂ ਹੋ ਜਾਊ ਉੱਦਾਂ ਹੋ ਜਾਊਗਾ ਠੀਕ ਹੈ ਨਾ ਦਿਮਾਗ ਦੇ ਨਾਲ ਨਹੀਂ ਚੱਲਣਾ ਹਮੇਸ਼ਾ ਆਤਮਾ ਦੀ ਅਗਵਾਈ ਦੇ ਨਾਲ ਚੱਲਣਾ ਜਿਹੜਾ ਬੰਦਾ ਆਤਮਾ ਦੀ ਅਗਵਾਈ ਦੇ ਨਾਲ ਚੱਲਦਾ ਆ ਉਹ ਬੰਦਾ ਹਮੇਸ਼ਾ ਅੱਗੇ ਵੱਧਦਾ ਹੈ ਹੁਣ ਤੁਹਾਨੂੰ ਪਤਾ ਜਿਹੜਾ ਕੈਨ ਸੀਗਾ ਕੈਨ ਦਿਮਾਗ ਦੇ ਨਾਲ ਚੱਲਦਾ ਸੀ ਭਾਈ ਬ੍ਰੈਨਮ ਨੇ ਕਿਹਾ ਇੱਕ ਰਾਤ ਤੁਹਾਨੂੰ ਦੱਸਿਆ ਸੀ ਕਿ ਕਾਇਨ ਨਿਸ਼ਚਾਵਾਨ ਸੀ ਹੁਣ ਅਜੇ ਲੋਕ ਨਹੀਂ ਕਹਿੰਦੇ ਮੈਂ ਨਿਸ਼ਚਾਵਾਨ ਹਾਂ ਮੈਂ ਚਰਚ ਜਾਂਦਾ ਮੈਂ ਦੁਸ਼ਮਾਂ ਦਿੰਦਾ ਮੈਂ ਆਹ ਕਰਦਾ ਉਹ ਕਰਦਾ ਲੇਕਿਨ ਨਬੀ ਕੀ ਕਹਿ ਰਿਹਾ ਹੈ ਆਪਣੀ ਸਮਝ ਦਾ ਸਹਾਰਾ ਨਹੀਂ ਲੈਣਾ ਬਾਈਬਲ 'ਚ ਲਿਖਿਆ ਕਦੇ ਆਪਣੀ ਸਮਝ ਦਾ ਸਹਾਰਾ ਨਾ ਲਓ ਕੈਨ ਨਿਸ਼ਚਾਵਾਨ ਸੀ ਅਤੇ ਅੱਜ ਰਾਤ ਮੈਂ ਉਸ ਨਾਲੋਂ ਥੋੜ੍ਹਾ ਜ਼ਿਆਦਾ ਤੁਹਾਨੂੰ ਸਖਤ ਪੀੜ ਦੇਵਾਂਗਾ ਸ਼ੈਤਾਨ ਇੱਕ ਨਿਸ਼ਚਾਵਾਨ ਹੈ ਬਾਈਬਲ ਆਖਦੀ ਹੈ ਕਿ ਉਹ ਹੈ ਉਹ ਨਿਸ਼ਚਾ ਕਰਦਾ ਅਤੇ ਕੰਬਦਾ ਹੈ ਹੁਣ ਤੁਸੀਂ ਕਹਿੰਦੇ ਤੁਸੀਂ ਨਿਸ਼ਚਾਵਾਨ ਹੋ ਲੇਕਿਨ ਭਾਈ ਬ੍ਰੈਨਮ ਨੇ ਕਿਹਾ ਸ਼ੈਤਾਨ ਵੀ ਨਿਸ਼ਚਾਵਾਨ ਸ਼ੈਤਾਨ ਤਾਂ ਕਹਿਣਾ ਮੰਨ ਲੈਂਦਾ ਲੇਕਿਨ ਅੱਜ ਦੇ ਲੋਕ ਕਹਿਣਾ ਵੀ ਨਹੀਂ ਮੰਨਦੇ ਉਹ ਢੀਠ ਹੋ ਜਾਂਦੇ ਆ ਲੇਕਿਨ ਸ਼ੈਤਾਨ ਡਰਦਾ ਆ ਸ਼ੈਤਾਨ ਉਹ ਨਿਸ਼ਚਾ ਕਰਦਾ ਅਤੇ ਕੰਬਦਾ ਹੈ ਸ਼ੈਤਾਨ ਇੱਕ ਨਿਸ਼ਚਾਵਾਨ ਹੈ ਹੁਣ ਜੇ ਪਰਮੇਸ਼ਵਰ ਵਿੱਚ ਨਿਸ਼ਚਾ ਅਤੇ ਵਿਸ਼ਵਾਸ ਹੀ ਸਭ ਕੁਛ ਹੈ ਜੋ ਬਚਾਏ ਜਾਣ ਲਈ ਕਰਨਾ ਹੈ ਤਾਂ ਪਰਮੇਸ਼ਵਰ ਦੇ ਬਚਨ ਦੇ ਮੁਤਾਬਿਕ ਸ਼ੈਤਾਨ ਵੀ ਬਚਿਆ ਹੋਇਆ ਜੇ ਅਸੀਂ ਕਹਿੰਦੇ ਹਾਂ ਵੀ ਵਿਸ਼ਵਾਸ ਕਰਦਾ ਹੈ ਸ਼ੈਤਾਨ ਤੇ ਉਹ ਵੀ ਬਚਿਆ ਨਹੀਂ ਏਦਾਂ ਨਹੀਂ ਕਹਿੰਦਾ ਪਵਿੱਤਰ ਆਤਮਾ ਜਿਹਦੇ ਕੋਲ ਪਵਿੱਤਰ ਆਤਮਾ ਆ ਨਯਾ ਜਨਮ ਜਿਹਨੇ ਪਾਇਆ ਹੋਇਆ ਆ ਵਚਨ ਦੇ ਅਨੁਸਾਰ ਜਿਹੜਾ ਜੀਵਨ ਬਤੀਤ ਕਰ ਰਿਹਾ ਉਹ ਬਚਿਆ ਹੋਇਆ ਆ ਉਹਦਾ ਸਮਾਂ ਤਾਂ ਨਿਕਲ ਗਿਆ ਜਿਹੜਾ ਬੰਦਾ ਧਰਤੀ ਤੋਂ ਮਰ ਗਿਆ ਆ ਧਰਤੀ ਤੋਂ ਚਲਾ ਗਿਆ ਉਹਦਾ ਸਮਾਂ ਖਤਮ ਆ ਉਹਨੂੰ ਕੋਈ ਮਾਫ਼ੀ ਨਹੀਂ ਕੋਈ ਦਇਆ ਨਹੀਂ ਕੋਈ ਕਿਰਪਾ ਨਹੀਂ ਠੀਕ ਹੈ ਨਾ ਉਹ ਬੰਦਾ ਤਾਂ ਨਿਆਂ ਦੇ ਨੀਚੇ ਚਲਾ ਗਿਆ ਇਸ ਤਰ੍ਹਾਂ ਹੈ ਹੁਣ ਵਿਸ਼ਵਾਸ ਤਾਂ ਸ਼ੈਤਾਨ ਵੀ ਕਰਦਾ ਲੇਕਿਨ ਸ਼ੈਤਾਨ ਬਚਿਆ ਹੋਇਆ ਨਹੀਂ ਆ ਠੀਕ ਹੈ ਨਾ ਬਚਾਵ ਦਾ ਮੌਕਾ ਸਾਡੇ ਕੋਲ ਇਸ ਕਰਕੇ ਹਮੇਸ਼ਾ ਵਚਨ ਦੇ ਅਨੁਸਾਰ ਚੱਲਣਾ ਕਦੇ ਵੀ ਸਰੀਰਕ ਮਤ ਦੇ ਅਨੁਸਾਰ ਨਹੀਂ ਚੱਲਣਾ
ਜਿਹੜੇ ਮਨੁੱਖ ਸਰੀਰਕ ਮਤ ਦੇ ਅਨੁਸਾਰ ਚੱਲਦੇ ਆ ਉਹਨਾਂ ਉਹ ਬੰਦੇ ਦਿੱਕਤ 'ਚ ਪੈ ਜਾਂਦੇ ਆ। ਅਸੀਂ ਕੱਢਾਂਗੇ ਫਿਲਪੀਆਂ 4:7 ਹੁਣ ਦੇਖੋ ਖੁਦਾ ਕੀ ਕਰਦਾ ਆ, ਜਿਹਨੂੰ ਖੁਦਾ ਇਸਤੇਮਾਲ ਕਰਦਾ ਆ। ਫਿਲਪੀਆਂ 4:7 ਕੱਢਾਂਗੇ। ਪ੍ਰਭੂ ਨੇੜੇ ਹੈ, 6 ਪੜ੍ਹ ਲਾਂਗੇ। ਪ੍ਰਭੂ ਨੇੜੇ ਹੈ, ਕਿਸੇ ਗੱਲ ਦੀ ਚਿੰਤਾ ਨਾ ਕਰੋ। ਫਿਲਪੀਆਂ 4:6 ਪੜ੍ਹ ਲਾਂਗੇ। ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ ਪ੍ਰਾਰਥਨਾ ਅਤੇ ਬੇਨਤੀ ਨਾਲ ਧੰਨਵਾਦ ਸਣੇ ਪਰਮੇਸ਼ਵਰ ਦੇ ਅੱਗੇ ਕੀਤੀਆਂ ਜਾਣ, ਬਾਈਬਲ 'ਚ ਲਿਖਿਆ ਹੈ। ਅਤੇ ਪਰਮੇਸ਼ਵਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਕਹਿੰਦਾ ਪਰਮੇਸ਼ਵਰ ਦੀ ਸ਼ਾਂਤੀ ਸਾਰੀ ਸਮਝ ਤੋਂ ਪਰੇ ਆ, ਮਸੀਹ ਯੇਸ਼ੂ ਵਿੱਚ ਤੁਹਾਡੀ ਮਨਾਂ ਅਤੇ ਸੋਚਾਂ ਦੀ ਰਾਖੀ ਕਰੇਗੀ। ਜਿਹੜੀ ਖੁਦਾ ਦੀ ਸ਼ਾਂਤੀ ਆ, ਖੁਦਾ ਦਾ ਵਚਨ ਆ, ਤੁਹਾਡੇ ਮਨਾਂ ਅਤੇ ਸੋਚਾਂ ਦੀ ਵੀ ਰਾਖੀ ਕਰਦਾ ਖੁਦਾ ਦਾ ਵਚਨ। ਤੇ ਖੁਦਾ ਦਾ ਵਚਨ ਹੀ ਪਵਿੱਤਰ ਆਤਮਾ ਹੈ, ਕਿਉਂਕਿ ਵਚਨ ਹੀ ਪਵਿੱਤਰ ਆਤਮਾ ਹੈ। ਆਦਿ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਵਰ ਦੇ ਸੰਗ ਸੀ, ਤੇ ਸ਼ਬਦ ਹੀ ਪਰਮੇਸ਼ਵਰ ਸੀ। ਜੇ ਤੁਹਾਡੇ ਅੰਦਰ ਖੁਦਾ ਦਾ ਵਚਨ ਆ, ਤੇ ਉਹ ਤੁਹਾਡੇ ਸੋਚਾਂ ਵਿਚਾਰਾਂ ਦੀ ਰਾਖੀ ਕਰਦਾ ਹੈ। ਜਿਹੜਾ ਬੰਦਾ ਪਵਿੱਤਰ ਆਤਮਾ ਪਾਇਆ ਹੁੰਦਾ, ਉਹਦੇ ਸੋਚ ਵਿਚਾਰ ਨਹੀਂ ਭਟਕਦੇ ਕਦੇ ਵੀ। ਉਹਦੇ ਸੋਚਾਂ ਵਿਚਾਰਾਂ ਨੂੰ ਸ਼ੈਤਾਨ ਨਹੀਂ ਕਹਿੰਦਾ ਵੀ ਹਾਂ ਚੱਲ ਮੈਂ ਤੈਨੂੰ ਆਹ ਕੰਮ ਕਰਵਾ ਦਾ, ਇਹ ਕਰਾ ਦਾ। ਕਈ ਵਾਰ ਲੋਕ ਕਹਿੰਦੇ ਨਾ ਵੀ ਮੈਂ ਭਟਕ ਗਿਆ ਸੀ, ਮੈਂ ਭਟਕ ਗਈ ਸੀਗੀ। ਕਿੱਦਾਂ ਭਟਕਦੇ ਹੋ ਤੁਸੀਂ? ਤੁਹਾਡੇ ਸੋਚ ਵਿਚਾਰ ਖੁਦਾ ਦੇ ਕੰਟਰੋਲ 'ਚ ਨਹੀਂ ਹੈ, ਉਹ ਸ਼ੈਤਾਨ ਦੇ ਕੰਟਰੋਲ 'ਚ ਤੁਹਾਨੂੰ ਇਸਤੇਮਾਲ ਕਰੀ ਜਾਂਦਾ ਹੈ। ਇਸ ਕਰਕੇ ਦੱਸਿਆ ਵੀ ਜਦੋਂ ਖੁਦਾ ਇਸਤੇਮਾਲ ਕਰਦਾ ਤਾਂ ਐਵੇਂ ਨਹੀਂ ਕਰਦਾ, ਜਦੋਂ ਇਸਤੇਮਾਲ ਕਰਦਾ ਤਾਂ ਪੂਰੀ ਤਰ੍ਹਾਂ ਇਸਤੇਮਾਲ ਕਰਦਾ ਖੁਦਾ ਕਿਸ ਨੂੰ। ਇਸ ਕਰਕੇ ਮੈਂ ਤੁਹਾਨੂੰ ਇਸ ਵਿੱਚ ਫਿਲਪੀਆਂ ਦੇ ਵਿੱਚੋਂ ਕਲੀਅਰ ਕੀਤਾ ਆ, ਤੁਹਾਡੇ ਮਨਾਂ ਅਤੇ ਸੋਚਾਂ ਦੀ ਰਾਖੀ ਕਰੇਗੀ ਖੁਦਾ ਦੀ ਸ਼ਾਂਤੀ। ਅਤੇ ਖੁਦਾ ਦੀ ਸ਼ਾਂਤੀ ਉਹਦੇ ਵਚਨ ਦੇ ਵਿੱਚ ਆ, ਔਰ ਕਿਸੇ ਚੀਜ਼ 'ਚ ਸ਼ਾਂਤੀ ਨਹੀਂ ਹੈ। ਹਮੇਸ਼ਾ ਉਹਦੀ ਸ਼ਾਂਤੀ ਉਹਦੇ ਵਚਨ 'ਚ ਹੁੰਦੀ ਆ। ਹੁਣ ਅਸੀਂ ਕੱਢਾਂਗੇ ਯਹੋਸ਼ੂਆ, ਯਹੋਸ਼ੂਆ ਕੱਢਾਂਗੇ ਪਹਿਲਾ ਅਧਿਆਏ। ਹੁਣ ਤੁਹਾਨੂੰ ਪਤਾ ਯਹੋਸ਼ੂਆ ਕੌਣ ਸੀ? ਯਹੋਸ਼ੂਆ ਮੂਸਾ ਦਾ ਦਾਸ ਸੀਗਾ, ਮੂਸਾ ਦਾ ਨੌਕਰ ਸੀ, ਕਹਿਣ ਦਾ ਮਤਲਬ ਉਹਦਾ ਡੀਕਨ ਸੀਗਾ, ਉਹਦੇ ਨਾਲ ਨਾਲ ਰਹਿੰਦਾ ਸੀਗਾ ਜਿਹੜਾ ਯਹੋਸ਼ੂਆ ਸੀਗਾ। ਯਹੋਵਾ ਦੇ ਦਾਸ ਮੂਸਾ ਦੇ ਮਰਨ ਦੇ ਪਿੱਛੋਂ ਐਂ ਹੋਇਆ ਕਿ ਯਹੋਵਾ ਨੇ ਮੂਸਾ ਦੇ ਸੇਵਕ ਨੂਨ ਦੇ ਪੁੱਤਰ ਯਹੋਸ਼ੂਆ ਨੂੰ ਆਖਿਆ ਕਿ ਮੇਰਾ ਦਾਸ ਮੂਸਾ ਮਰ ਗਿਆ ਹੈ, ਹੁਣ ਤੂੰ ਉੱਠ ਅਤੇ ਇਸ ਯਰਦਨ ਦੇ ਪਾਰ ਲੰਘ, ਤੂੰ ਅਤੇ ਇਹ ਸਾਰੇ ਲੋਕ ਉਸ ਦੇਸ਼ ਨੂੰ ਜਾਓ ਜਿਹੜਾ ਮੈਂ ਉਹਨਾਂ ਅਰਥਾਤ ਇਸਰਾਇਲੀਆਂ ਨੂੰ ਦਿੱਤਾ ਹਾਂ। ਹੁਣ ਦੇਖੋ ਕਿੱਦਾਂ ਯਹੋਸ਼ੂਆ ਨੂੰ ਇਸਤੇਮਾਲ ਕਰ ਰਿਹਾ ਪ੍ਰਭੂ, ਕਿਉਂਕਿ ਯਹੋਸ਼ੂਆ ਦੇ ਅੰਦਰ ਖੁਦਾ ਦਾ ਵਚਨ ਸੀਗਾ। ਇੰਨੇ ਇਸਰਾਇਲੀ ਲੋਕ ਸੀਗੇ, ਹੋਰਨਾਂ ਨੂੰ ਵੀ ਇਸਤੇਮਾਲ ਕਰ ਲਿਆ। ਬਾਈਬਲ ਬਿਆਨ ਕਰਦੀ ਦੋ ਹੀ ਵਿਸ਼ਵਾਸੀ ਸੀ ਇਹਨਾਂ ਚੋਂ, ਯਹੋਸ਼ੂਆ ਤੇ ਕਾਲੇਬ। ਤੇ ਹੁਣ ਇੱਥੇ ਖੁਦਾਵੰਦ ਯਹੋਸ਼ੂਆ ਦਾ ਇਸਤੇਮਾਲ ਕਿੱਦਾਂ ਕਰ ਰਿਹਾ ਹੈ? ਮੂਸਾ ਦਾ ਸਥਾਨ, ਜਦੋਂ ਮੂਸਾ ਜਿਹੜਾ ਮੂਸਾ ਨਬੀ ਸੀ ਉਹ ਦ੍ਰਿਸ਼ ਤੋਂ ਚਲਾ ਗਿਆ, ਦ੍ਰਿਸ਼ ਤੋਂ ਮੂਸਾ ਨਬੀ ਚਲਾ ਗਿਆ, ਧਰਤੀ ਤੋਂ ਚਲਾ ਗਿਆ, ਤੇ ਖੁਦਾ ਦਾ ਵਚਨ ਧਰਤੀ ਤੇ ਸੀਗਾ, ਉਹਨੇ ਕੀ ਕੀਤਾ? ਯਹੋਸ਼ੂਆ ਨੂੰ ਇਸਤੇਮਾਲ ਕੀਤਾ। ਹੁਣ ਜਿਹਨੂੰ ਖੁਦਾ ਇਸਤੇਮਾਲ ਕਰਦਾ ਤੇ ਤੁਹਾਨੂੰ ਪਤਾ ਫਿਰ ਉਹ ਤੋਂ ਕੰਮ ਲੈਂਦਾ ਆ, ਠੀਕ ਹੈ ਨਾ? ਇਹ ਨਹੀਂ ਵੀ ਕੋਈ ਖੁਦਾ ਦੇ ਰੇਂਜ 'ਚ ਆ ਗਿਆ ਤਾਂ ਉਹ ਤੋਂ ਕੰਮ ਨਹੀਂ ਲੈ ਰਿਹਾ, ਠੀਕ ਆ? ਜਦੋਂ ਜਿਹੜਾ ਯਹੋਸ਼ੂਆ ਸੀ ਜਦੋਂ ਪ੍ਰਭੂ ਦੀ ਰੇਂਜ 'ਚ ਸੀਗਾ ਤੇ ਪ੍ਰਭੂ ਨੇ ਇਹ ਤੋਂ ਕੰਮ ਲਿਆ। ਜੇ ਮੂਸਾ ਨੇ ਸਮੁੰਦਰ ਨੂੰ ਦੋ ਭਾਗ ਕੀਤਾ ਸੀ ਤੇ ਯਹੋਸ਼ੂਆ ਦੁਆਰਾ ਯਰਦਨ ਵੀ ਦੋ ਭਾਗ ਕਰ ਦਿੱਤੀ ਗਈ, ਲੇਕਿਨ ਕਿੱਦਾਂ? ਵਚਨ ਅੰਦਰ ਹੋਣਾ ਚਾਹੀਦਾ ਹੈ। ਜੇ ਅੱਜ ਤੁਸੀਂ ਸੰਸਾਰ ਨਾਲ ਲੜਨਾ ਚਾਹੁੰਦੇ ਹੋ, ਤੁਹਾਡੇ ਅੰਦਰ ਵਚਨ ਹੋਣਾ ਚਾਹੀਦਾ ਹੈ। ਜਿੰਨੀ ਮਰਜ਼ੀ ਕਠਿਨਾਈਆਂ ਪਰੇਸ਼ਾਨੀਆਂ ਹੋਣ, ਤੁਸੀਂ ਕਹੋ ਖੁਦਾਵੰਦ ਮੈਂ ਤੇਰੇ ਨਾਮ ਦੇ ਵਿੱਚ ਪਰੇਸ਼ਾਨੀਆਂ ਦੇ ਉੱਪਰ ਲਾਠੀ ਮਾਰਦਾ, ਲਾਠੀ ਮਾਰਦੀਆਂ, ਤੇ ਦੇਖੋ ਕਿੱਦਾਂ ਪਰੇਸ਼ਾਨੀਆਂ ਭੱਜਦੀਆਂ। ਤੁਹਾਡੀ ਪ੍ਰਾਰਥਨਾ ਦੇ ਵਿੱਚ ਦਾਵਾ ਹੋਣਾ ਚਾਹੀਦਾ, ਤੁਹਾਡੀ ਪ੍ਰਾਰਥਨਾ ਦੇ ਵਿੱਚ ਦਮ ਹੋਣਾ ਚਾਹੀਦਾ ਹੈ। ਮੂਸਾ ਨਹੀਂ ਡਰਿਆ, ਮੂਸਾ ਦੇ ਅੱਗੇ ਜਦੋਂ ਲਾਲ ਸਮੁੰਦਰ ਆਇਆ, ਉਹਨੇ ਯਹੋਵਾ ਪਰਮੇਸ਼ਵਰ ਦਾ ਨਾਮ ਲੈਂਦਾ ਹੋਇਆ ਕਿਹਾ ਸਮੁੰਦਰ ਦੋ ਭਾਗ ਹੋ ਜੇ, ਤੇ ਕੀ ਸਮੁੰਦਰ ਦੋ ਭਾਗ ਨਹੀਂ? ਮੂਸਾ ਨੂੰ ਬੋਲਣਾ ਪਿਆ, ਤੁਹਾਨੂੰ ਵੀ ਬੋਲਣਾ ਪਵੇਗਾ ਵੀ ਖੁਦਾ ਸਾਡੇ ਜੀਵਨਾਂ 'ਚ ਕੰਮ ਕਰ, ਤੁਹਾਨੂੰ ਪ੍ਰਾਰਥਨਾ ਕਰਨੀ ਪਵੇਗੀ। ਜਦੋਂ ਤੱਕ ਜਿਹੜਾ ਬੱਚਾ ਛੋਟਾ ਹੁੰਦਾ, ਜਦੋਂ ਤੱਕ ਰੋਂਦਾ ਨਹੀਂ ਆ, ਉਹਦੀ ਮਾਂ ਉਹਨੂੰ ਖਾਣਾ ਨਹੀਂ ਦਿੰਦੀ, ਉਹਨੂੰ ਦੁੱਧ ਨਹੀਂ ਪਿਲਾਉਂਦੀ। ਇਸ ਕਰਕੇ ਜੇ ਤੁਹਾਨੂੰ ਵੀ ਲੋੜ ਆ, ਤੇ ਖੁਦਾ ਦੇ ਅੱਗੇ ਤੁਹਾਨੂੰ ਜੀਵਨ ਸਮਰਪਿਤ ਕਰਨੇ ਪੈਣੇ, ਤੇ ਜੇ ਜੀਵਨ ਸਮਰਪਿਤ ਕਰੋਗੇ ਤੇ ਫਿਰ ਪ੍ਰਭੂ ਤੁਹਾਡਾ ਇਸਤੇਮਾਲ ਵੀ ਕਰੇਗਾ।
ਤੇ ਇਸਤੇਮਾਲ ਉਦੋਂ ਹੀ ਹੋਊਗਾ ਜਦੋਂ ਤੁਸੀਂ ਵਚਨ ਦੇ ਅਨੁਸਾਰ ਜੀਵਨ ਜੀਓਗੇ। ਜਿਹੜਾ ਬੰਦਾ ਵਚਨ ਦੇ ਅਨੁਸਾਰ ਜੀਵਨ ਜਿੰਦਾ ਪ੍ਰਭੂ ਦਾ ਇਸਤੇਮਾਲ ਕਰਦਾ ਆ। ਹੁਣ ਬਾਈਬਲ ਬਿਆਨ ਕਰਦੀ ਆ ਵੀ ਜਿਹੜਾ ਯਹੋਸ਼ੂਆ ਸੀਗਾ ਉਹਨੂੰ ਖੁਦਾ ਨੇ ਇਸਤੇਮਾਲ ਕੀਤਾ ਮੂਸਾ ਦੇ ਸਥਾਨ ਦੇ ਵਿੱਚ, ਮੂਸਾ ਦੀ ਜਗ੍ਹਾ ਉਹਨੂੰ ਇਸਤੇਮਾਲ ਕੀਤਾ। ਤੇ ਦੇਖੋ ਜਦੋਂ ਜੇ ਅਸੀਂ ਦੋ ਚੈਪਟਰ 'ਚ ਪੜ੍ਹਦੇ ਹਾਂ ਯਹੋਸ਼ੂਆ ਦੇ ਵਿੱਚ, ਤਦ ਨੂਨ ਦੇ ਪੁੱਤਰ ਯਹੋਸ਼ੂਆ ਨੇ ਸਿੱਟਿਮ ਤੋਂ ਦੋ ਮਨੁੱਖਾਂ ਨੂੰ ਚੁੱਪਚਾਪ ਭੇਤ ਲੈਣ ਲਈ ਘੱਲਿਆ, ਅਰਥਾਤ ਉਸ ਦੇਸ਼ ਨੂੰ ਅਰਥਾਤ ਯਰੀਹੋ ਨੂੰ ਘੱਲਿਆ। ਜਦੋਂ ਯਰੀਹੋ ਦੇ ਵਿੱਚ ਘੱਲਿਆ ਭੇਤ ਲੈਣ ਵਾਸਤੇ, ਉੱਥੇ ਇੱਕ ਰਹਾਬ ਨਾਮ ਦੀ ਵੈਸ਼ਿਆ ਸੀਗੀ। ਤੇ ਉਸ ਰਹਾਬ ਵੈਸ਼ਿਆ ਨੇ ਕਾਹਦੇ ਤੇ ਵਿਸ਼ਵਾਸ ਕੀਤਾ? ਵਚਨ ਤੇ ਵਿਸ਼ਵਾਸ ਕੀਤਾ। ਜਦੋਂ ਵਚਨ ਤੇ ਵਿਸ਼ਵਾਸ ਕੀਤਾ ਤੇ ਦੇਖੋ ਤੁਸੀਂ ਘਰ ਜਾ ਕੇ ਪੜ੍ਹ ਸਕਦੇ ਹੋ, ਮੈਂ ਸਾਨੂੰ ਛੋਟ 'ਚ ਦੱਸ ਰਿਹਾ, ਤੇ ਕਿੱਦਾਂ ਉਹਦਾ ਜੀਵਨ ਬਚਿਆ। ਉਹਦਾ ਨਹੀਂ, ਬਾਈਬਲ ਬਿਆਨ ਕਰਦੀ ਉਹਦਾ ਪਰਿਵਾਰ ਵੀ ਬਚਾਇਆ ਗਿਆ। ਖੁਦਾ ਦਾ ਵਚਨ ਨਹੀਂ ਕਹਿੰਦਾ ਪਹਿਲਾਂ ਤੂੰ ਆਪ ਬਚ, ਤੇਰਾ ਘਰਾਣਾ ਵੀ ਬਚਾਇਆ ਜਾਵੇਗਾ। ਜੇ ਰਹਾਬ ਵੈਸੇ ਹੀ ਵਿਸ਼ਵਾਸ ਨਾ ਕਰਦੀ, ਜੇ ਵਚਨ ਆਪਣੇ ਅੰਦਰ ਨਾ ਗ੍ਰਹਿਣ ਕਰਦੀ, ਤੇ ਕੀ ਉਹਦਾ ਪਰਿਵਾਰ ਬਚਾਇਆ ਜਾਂਦਾ? ਕਦੇ ਇਹ ਨਾ ਸੋਚੋ ਤੁਸੀਂ ਵੀ ਮੇਰਾ ਪਰਿਵਾਰ ਪਹਿਲਾਂ ਬਚ ਜਾਵੇ। ਪਹਿਲਾਂ ਤੁਸੀਂ ਆਪਣੇ ਆਪ ਨੂੰ ਉਸ ਸਥਿਤੀ ਦੇ ਵਿੱਚ ਲੈ ਕੇ ਆਓ, ਉਸ ਕੰਡੀਸ਼ਨ ਦੇ ਵਿੱਚ ਲੈ ਕੇ ਆਓ ਕਿ ਖੁਦਾ ਵੰਦ ਤੁਹਾਨੂੰ ਇਸਤੇਮਾਲ ਕਰੇ। ਜਦੋਂ ਤੁਹਾਡਾ ਜੀਵਨ ਪ੍ਰਭੂ ਦੇ ਨਾਲ ਜੁੜਿਆ ਹੋਊਗਾ ਤਾਂ ਤੁਹਾਡੀ ਖੁਦਾ ਪ੍ਰਾਰਥਨਾ ਸੁਣੂਗਾ। ਤੁਸੀਂ ਕਹੋਗੇ ਪ੍ਰਭੂ ਮੇਰੇ ਪਰਿਵਾਰ 'ਤੇ ਦਇਆ ਕਰ, ਮੇਰੇ ਪਤੀ 'ਤੇ ਦਇਆ ਕਰ, ਮੇਰੇ ਬੱਚਿਆਂ 'ਤੇ ਦਇਆ ਕਰ, ਮੇਰੇ ਰਿਸ਼ਤੇਦਾਰਾਂ 'ਤੇ ਦਇਆ ਕਰ, ਅਤੇ ਪ੍ਰਭੂ ਕਰੇਗਾ। ਪਹਿਲਾਂ ਆਪਣੇ ਆਪ ਨੂੰ ਉਸ ਸਥਿਤੀ ਦੇ ਵਿੱਚ ਲੈ ਕੇ ਆਓ, ਉਸ ਕੰਡੀਸ਼ਨ ਦੇ ਵਿੱਚ ਲੈ ਕੇ ਆਓ। ਜਦੋਂ ਤੱਕ ਤੁਸੀਂ ਉਸ ਕੰਡੀਸ਼ਨ ਦੇ ਵਿੱਚ ਨਹੀਂ ਆਉਂਦੇ ਤਾਂ ਕਦੇ ਵੀ ਖੁਦਾਵੰਦ ਤੁਹਾਡਾ ਇਸਤੇਮਾਲ ਨਹੀਂ ਕਰੇਗਾ। ਇਹ ਗੱਲ ਹਮੇਸ਼ਾ ਤੁਸੀਂ ਯਾਦ ਰੱਖਣਾ ਹੈ। ਤੁਹਾਨੂੰ ਪਤਾ ਯਹੋਸ਼ੂਆ ਦੇ ਅੱਗੇ ਕੌਣ ਖੜ ਗਿਆ ਸੀ ਆ ਕੇ? ਖੁਦਾਵੰਦ। ਜੇ ਮੂਸਾ ਨੂੰ ਖੁਦਾ ਨੇ ਦਰਸ਼ਨ ਦਿੱਤਾ ਸੀਗਾ ਤੇ ਯਹੋਸ਼ੂਆ ਨੂੰ ਵੀ ਖੁਦਾ ਨੇ ਦਰਸ਼ਨ ਦਿੱਤਾ। ਅਤੇ ਐਵੇਂ ਹੋਇਆ ਕਿ ਜਦ ਯਹੋਸ਼ੂਆ ਯਰੀਹੋ ਦੇ ਕੋਲ ਸੀ, ਉਹ ਆਪਣੀਆਂ ਅੱਖੀਆਂ ਉਤਾਂਹ ਚੁੱਕ ਕੇ ਡਿੱਠਾ ਤਾਂ ਵੇਖੋ ਇੱਕ ਮਨੁੱਖ ਹੱਥ ਵਿੱਚ ਖੰਡਾ ਸੂਤੀ ਉਸਦੇ ਸਾਹਮਣੇ ਖੜਾ ਸੀ। ਤਾਂ ਯਹੋਸ਼ੂਆ ਉਸਦੇ ਕੋਲ ਗਿਆ ਅਤੇ ਉਸਨੂੰ ਆਖਿਆ ਕਿ ਤੂੰ ਸਾਡੀ ਵੱਲ ਹੈ ਜਾਂ ਸਾਡੇ ਵੈਰੀਆਂ ਵੱਲ? ਹੁਣ ਖੁਦਾ ਦਾ ਇੱਕ ਦੂਤ ਸਾਹਮਣੇ ਆ ਗਿਆ, ਉਹ ਜਾ ਕੇ ਕਹਿ ਰਿਹਾ ਤੂੰ ਸਾਡੇ ਵੱਲ ਆ ਜਾਂ ਦੁਸ਼ਮਣਾਂ ਦੇ ਵੱਲ ਆ? ਉਹ ਆਖਿਆ ਨਹੀਂ, ਸਗੋਂ ਮੈਂ ਤਾਂ ਇਸ ਵੇਲੇ ਯਹੋਵਾ ਦਾ ਸੈਨਾਪਤੀ ਬਣ ਕੇ ਆਇਆ ਹਾਂ। ਤਾਂ ਯਹੋਸ਼ੂਆ ਧਰਤੀ ਉੱਤੇ ਮੂੰਹ ਧਰਨੇ ਡਿੱਗਿਆ ਅਤੇ ਮੱਥਾ ਟੇਕਿਆ। ਹੁਣ ਤੁਹਾਨੂੰ ਪਤਾ ਲੋਕੀ ਜਿਹਦੇ ਮਰਜ਼ੀ ਅੱਗੇ ਮੱਥਾ ਟੇਕ ਦਿੰਦੇ ਜਾ ਕੇ, ਹੁਣ ਇੱਥੇ ਯਹੋਸ਼ੂਆ ਤਾਂ ਕਿਸੇ ਦੇ ਅੱਗੇ ਮੱਥਾ ਨਹੀਂ ਟੇਕਿਆ। ਉਹਨੂੰ ਪਤਾ ਸੀ ਯਹੋਸ਼ੂਆ ਕਿਸੇ ਅੱਗੇ ਮੱਥਾ ਨਹੀਂ ਸੀ ਟੇਕ ਸਕਦਾ। ਯਹੋਸ਼ੂਆ, ਕਿਉਂਕਿ ਖੁਦਾ ਨੇ ਕਿਹਾ ਆ ਮੇਰੇ ਤੋਂ ਇਲਾਵਾ ਕਿਸੇ ਦੇ ਅੱਗੇ ਤੂੰ ਮੱਥਾ ਨਾ ਟੇਕੇ, ਕਿਸੇ ਦੇ ਅੱਗੇ। ਲੇਕਿਨ ਯਹੋਸ਼ੂਆ ਕਿਸੇ ਦੇ, ਯਹੋਸ਼ੂਆ ਨੂੰ ਹੁਣ ਕੀ ਪਤਾ ਲੱਗਿਆ? ਯਹੋਸ਼ੂਆ ਨੂੰ ਇਹ ਪਤਾ ਲੱਗਿਆ ਵੀ ਇਹ ਕੋਈ ਹੋਰ ਨਹੀਂ, ਖੁਦ ਪ੍ਰਭੂ ਯੇਸ਼ੂ ਮਸੀਹ ਆ, ਯਹੋਵਾ ਆ। ਤੇ ਖੁਦਾ ਦੇ ਲੋਕ ਹਮੇਸ਼ਾ ਯਹੋਵਾ ਦੇ ਅੱਗੇ ਮੱਥਾ ਟੇਕਦੇ ਆ, ਕਹਿਣ ਦਾ ਮਤਲਬ ਉਹਦੇ ਅੱਗੇ ਝੁਕਦੇ ਆ। ਤੇ ਅੱਜ ਲੋਕ ਹਰੇਕ ਦੇ ਅੱਗੇ ਝੁਕੀ ਜਾਂਦੇ ਆ ਜਾ ਕੇ, ਮਸੀਹ ਲੋਕ ਵੀ। ਜੇ ਕੋਈ ਰਿਸ਼ਤੇਦਾਰ ਮਿਲਿਆ ਉਹਦੇ ਪੈਰੀ ਹੱਥ ਲਾਉਣ ਲੱਗ ਪੈਂਦੇ ਆ, ਫਿਰ ਕਹਿੰਦੇ ਜੀ ਅਸੀਂ ਮਸੇ ਹੇਠ ਰਹਿੰਦੇ ਹਾਂ, ਤੁਹਾਨੂੰ ਬਚਨ ਦਾ ਹੀ ਨਹੀਂ ਪਤਾ ਇਹਦਾ ਮਤਲਬ। ਤੇ ਇੱਥੇ ਯਹੋਸ਼ੂਆ ਕੀ ਕਰ ਰਿਹਾ? ਤੁਹਾਨੂੰ ਦੱਸਿਆ ਵੀ ਖੁਦਾ ਜਦੋਂ ਇਸਤੇਮਾਲ ਕਰਦਾ ਉਹ ਸਿਰਫ ਆਪਣੇ ਅੱਗੇ ਝੁਕਾਉਂਦਾ, ਲੋਕਾਂ ਦੇ ਅੱਗੇ ਨਹੀਂ ਝੁਕਾਉਂਦਾ ਕਦੇ ਵੀ। ਯਹੋਸ਼ੂਆ ਧਰਤੀ ਉੱਤੇ ਮੂੰਹ ਭਰਨੇ ਡਿੱਗਿਆ ਅਤੇ ਮੱਥਾ ਟੇਕਿਆ ਅਤੇ ਉਸਨੂੰ ਆਖਿਆ ਮੇਰਾ ਪ੍ਰਭੂ ਆਪਣੇ ਦਾਸ ਨੂੰ ਕੀ ਆਖਦਾ ਹੈ? ਇਹ ਹੁੰਦੀ ਆ ਗੱਲ ਵਿਸ਼ਵਾਸੀਆਂ ਵਾਲੀ, ਯੋਧਿਆਂ ਵਾਲੀ ਗੱਲ ਵੀ ਪ੍ਰਭੂ ਮੈਂ ਤੇਰੇ ਅੱਗੇ ਝੁਕਿਆ ਆ, ਦੱਸ ਮੇਰੇ ਜੀਵਨ ਦੇ ਵਿੱਚ ਕਿਹੜੇ ਹੁਕਮ ਆ ਤੇਰੇ ਜਿਹੜੇ ਮੈਂ ਪੂਰੇ ਕਰਾਂ। ਪ੍ਰਭੂ ਇਹੋ ਜਿਹੇ ਲੋਕਾਂ ਨੂੰ ਪਸੰਦ ਕਰਦਾ। ਸੈਨਾ, ਯਹੋਵਾ ਦੇ ਸੈਨਾਪਤੀ ਨੇ ਯਹੋਸ਼ੂਆ ਨੂੰ ਆਖਿਆ ਕਿ ਤੂੰ ਆਪਣੇ ਪੈਰੋਂ ਆਪਣੀ ਜੁੱਤੀ ਲਾ, ਕਿਉਂ ਜੋ ਜਿੱਥੇ ਤੂੰ ਖੜਾ ਹੈ ਉਹ ਥਾਂ ਪਵਿੱਤਰ ਹੈ। ਤਾਂ ਯਹੋਸ਼ੂਆ ਉਵੇਂ ਹੀ, ਤਾਂ ਯਹੋਸ਼ੂਆ ਨੇ ਉਵੇਂ ਹੀ ਕੀਤਾ। ਉੱਦਾਂ ਹੀ ਯਹੋਸ਼ੂਆ ਨੇ ਕੀਤਾ ਜਦੋਂ ਮੂਸਾ ਨੂੰ ਦਰਸ਼ਨ ਦਿੱਤਾ ਸੀਗਾ, ਤੇ ਮੂਸਾ ਜਦੋਂ ਆਪਣੀ ਪੜ੍ਹਾਈ ਲਿਖਾਈ ਦੇ ਵਿੱਚ ਸੀਗਾ, ਆਪਣੇ ਸਿਸਟਮ 'ਚ ਸੀਗਾ, ਤੇ ਖੁਦਾ ਨੇ ਉਹਨੂੰ ਦਰਸ਼ਨ ਦੇ ਕੇ ਕਿਹਾ ਸੀ ਆਪਣੀ ਜੁੱਤੀ ਲਾ। ਜੁੱਤੀ ਲਾਉਣ ਦਾ ਮਤਲਬ ਆਪਣਾ ਪੁਰਾਣਾ ਜੀਵਨ ਹੁਣ ਖਤਮ, ਨਵੇਂ ਜੀਵਨ ਸ਼ੁਰੂ ਕਰ। ਤੇ ਜਦੋਂ ਨਵਾਂ ਜੀਵਨ ਸ਼ੁਰੂ ਹੋਇਆ ਤੇ ਲਾਠੀ ਲੈ ਕੇ ਲੋਕਾਂ ਨੂੰ, ਇਸਰਾਇਲੀ ਲੋਕਾਂ ਨੂੰ ਬਾਹਰ ਕੱਢ ਲਿਆ ਆ। ਹੁਣ ਜਿੱਦਾਂ ਉਹਨੇ ਮੂਸਾ ਦੇ ਨਾਲ ਕੰਮ ਕੀਤਾ ਸੀ, ਮੂਸਾ ਨੂੰ ਦਰਸ਼ਨ ਦਿੱਤਾ ਸੀ, ਉਸੇ ਤਰ੍ਹਾਂ ਇਹ ਖੁਦਾ ਨੇ ਕੀ ਕੀਤਾ? ਪ੍ਰਭੂ ਨੇ ਯਹੋਸ਼ੂਆ ਨੂੰ ਦਰਸ਼ਨ ਦਿੱਤਾ ਤੇ ਉਹਨੂੰ ਕਹਿੰਦਾ ਆਪਣੀ ਜੁੱਤੀ ਲਾ। ਮੂਸਾ ਨੂੰ ਵੀ ਕਿਹਾ ਸੀ ਆਪਣੀ ਜੁੱਤੀ ਲਾ, ਇੱਥੇ ਯਹੋਸ਼ੂਆ ਨੂੰ ਵੀ ਕਹਿ ਰਿਹਾ ਆਪਣੀ ਜੁੱਤੀ ਲਾ। ਕਹਿੰਦਾ ਜਿੱਥੇ ਤੂੰ ਖੜਾ ਹੈ ਉਹ ਪਵਿੱਤਰ ਥਾਂ ਹੈ। ਤੇ ਜਦੋਂ ਯਹੋਵਾ ਨੇ ਬਲਦੀ ਹੋਈ ਝਾੜੀ 'ਤੇ ਦਰਸ਼ਨ ਦਿੱਤਾ ਮੂਸਾ ਨੂੰ, ਉਹਨੂੰ ਵੀ ਕਿਹਾ ਸੀ ਜਿੱਥੇ ਤੂੰ ਖੜਾ ਹੈ ਪਵਿੱਤਰ ਭੂਮੀ ਹੈ। ਖੁਦਾ ਪੱਖਪਾਤ ਨਹੀਂ ਕਰਦਾ, ਜਿੱਦਾਂ ਉਹਨੇ ਮੂਸਾ ਨੂੰ ਇਸਤੇਮਾਲ ਕੀਤਾ ਉਸੇ ਤਰ੍ਹਾਂ ਯਹੋਸ਼ੂਆ ਨੂੰ ਇਸਤੇਮਾਲ ਕੀਤਾ। ਤੇ ਤੁਹਾਨੂੰ ਪਤਾ ਅੱਜ ਵੀ ਉਹ ਪੱਖਪਾਤ ਨਹੀਂ ਕਰਦਾ।
ਜਿੱਦਾਂ ਉਹਨੇ ਸਾਡੇ ਯੁੱਗ ਦੇ ਨਬੀ ਨੂੰ ਇਸਤੇਮਾਲ ਕੀਤਾ ਉਹ ਵਚਨ ਦੇ ਵਿੱਚ ਬਣਿਆ ਰਿਹਾ, ਇਸੇ ਤਰ੍ਹਾਂ ਅੱਜ ਉਹ ਆਪਣੀ ਲਾੜੀ ਨੂੰ ਵੀ ਇਸਤੇਮਾਲ ਕਰ ਰਿਹਾ। ਹਮੇਸ਼ਾ ਉਹਦਾ ਆਤਮਾ ਆਪਣੇ ਕੰਮਾਂ ਨੂੰ ਕਰਵਾਉਂਦਾ ਹੈ। ਜੋ ਨਬੀ ਨੇ ਕਿਹਾ, ਨਬੀ ਨੇ ਕਿੱਥੋਂ ਸੁਣ ਕੇ ਕਿਹਾ, ਖੁਦਾ ਨੇ ਨਬੀ ਨੂੰ ਕਿਹਾ ਆਹ ਵਚਨ ਦੇ ਅਨੁਸਾਰ ਲੋਕਾਂ ਨੂੰ ਦੱਸ ਵੀ ਇੱਦਾਂ ਜੀਵਨ ਬਤੀਤ ਕਰਨਾ, ਤੇ ਅੱਜ ਉਸੇ ਤਰ੍ਹਾਂ ਉਹਦੀ ਦੁਲਹਨ ਜੀਵਨ ਬਤੀਤ ਕਰ ਰਹੀ ਹੈ। ਜਿੱਦਾਂ ਦਾ ਜੀਵਨ ਮੂਸਾ ਦਾ ਸੀਗਾ ਉਦਾਂ ਦਾ ਜੀਵਨ ਯਹੋਸ਼ੂਆ ਜੀ ਰਿਹਾ ਸੀਗਾ, ਵਚਨ ਦੇ ਨਾਲ ਭਰਿਆ ਹੋਇਆ ਸੀਗਾ। ਜਿੱਦਾਂ ਦਾ ਜੀਵਨ ਭਾਈ ਬ੍ਰਹਿਨਮ ਦਾ ਸੀਗਾ ਉਦਾਂ ਦਾ ਜੀਵਨ ਅੱਜ ਦੁਲਹਨ ਜੀ ਰਹੀ ਹੈ, ਕਿਉਂਕਿ ਉਹ ਨਮੂਨਾ ਬਣ ਕੇ ਗਿਆ। ਜਿਹੜਾ ਨਬੀ ਇਸ ਧਰਤੀ 'ਤੇ ਆਇਆ ਉਹ ਨਮੂਨੇ ਦੇ ਤੌਰ 'ਤੇ ਆਇਆ ਸੀ, ਉਹ ਨਮੂਨਾ ਉਹਨੇ ਪੇਸ਼ ਕੀਤਾ ਆਪਣਾ ਵੀ ਤੁਸੀਂ ਕਿੱਦਾਂ ਰਹਿਣਾ, ਕਿੱਦਾਂ ਜੀਵਨ ਬਤੀਤ ਕਰਨਾ। ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਕੋਈ ਮਨੁੱਖ ਟੀਚਰ ਬਣਦਾ ਜਾਂ ਕਿਸੇ ਨੂੰ ਸਿਖਾਉਣ ਵਾਲਾ ਬਣਦਾ ਜਾਂ ਸੇਵਕ ਬਣਦਾ, ਉਹਨੂੰ ਨਮੂਨਾ ਬਣਨਾ ਪੈਂਦਾ ਸਭ ਤੋਂ ਪਹਿਲਾਂ। ਜੇ ਉਹ ਆਪ ਖਰਾ ਨਾ ਉਤਰੇ ਤਾਂ ਦੂਜਿਆਂ ਨੂੰ ਖਰਾ ਨਹੀਂ ਉਤਾਰ ਸਕਦਾ। ਇਸ ਕਰਕੇ ਬਾਈਬਲ 'ਚ, ਇਸ ਕਰਕੇ ਭਾਈ ਬ੍ਰਹਿਨਮ ਨੇ ਕਿਹਾ ਆ, ਅੰਨਾ ਅੰਨੇ ਨੂੰ ਰਾਹ ਨਹੀਂ ਵਿਖਾ ਸਕਦਾ। ਜੇ ਸੇਵਕ ਨਮੂਨਾ ਹੋਊਗਾ, ਸੇਵਕ ਪਵਿੱਤਰ ਹੋਊਗਾ, ਸੇਵਕ ਆਤਮਾ ਨਾਲ ਭਰਿਆ ਹੋਊਗਾ, ਉਹ ਤਾਂ ਤੁਹਾਨੂੰ ਆਤਮਾ ਦੀ ਗੱਲਾਂ ਦੱਸ ਸਕਦਾ ਆ। ਜੇ ਸੇਵਕ ਹੀ ਸਰੀਰਕ ਆ, ਸੇਵਕ ਹੀ ਪੈਸੇ ਪਿੱਛੇ ਲੱਗਾ, ਉਹ ਕਦੇ ਵੀ ਤੁਹਾਨੂੰ ਆਤਮਾ ਵਿੱਚ ਨਹੀਂ ਲੈ ਕੇ ਜਾਊਗਾ। ਜੇ ਸੇਵਕ ਗੰਭੀਰ ਆ ਤੇ ਕਲੀਸਿਆ ਵੀ ਗੰਭੀਰ ਬਣਦੀ ਹੈ, ਇਹ ਹਮੇਸ਼ਾ ਯਾਦ ਰੱਖਣਾ ਹੈ। ਤੇ ਮੂਸਾ, ਜਿਹੜਾ ਮੂਸਾ ਸੀ ਉਹ ਗੰਭੀਰ ਸੀਗਾ ਵਚਨ ਦੇ ਵਿੱਚ, ਤੇ ਯਹੋਸ਼ੂਆ ਵੀ ਗੰਭੀਰ ਬਣ ਕੇ ਰਿਹਾ, ਤੇ ਆਪਣੇ ਲੋਕਾਂ ਨੂੰ ਵੀ ਉਹਨੇ ਗੰਭੀਰ ਬਣਾਇਆ ਵਚਨ ਦੇ ਵਿੱਚ, ਉਹਨੇ ਢਿੱਲਾ ਨਹੀਂ ਹੋਣ ਦਿੱਤਾ। ਜੋ ਮੂਸਾ ਨੂੰ ਜੋ ਖੁਦਾ ਬੋਲਦਾ ਸੀ ਮੂਸਾ ਉਹੀ ਕਰਦਾ ਸੀ, ਇਸੇ ਤਰ੍ਹਾਂ ਲੋਕ ਜਿਹੜੇ ਲੋਕ ਸੀਗੇ ਇਸਰਾਇਲ ਉਹ ਮੂਸਾ ਦਾ ਕਿਹੜਾ ਮੰਨਦੇ ਸੀਗੇ। ਜਦੋਂ ਯਹੋਸ਼ੂਆ ਦਾ ਇਸਤੇਮਾਲ ਕੀਤਾ ਗਿਆ, ਜਿੱਦਾਂ ਯਹੋਸ਼ੂਆ ਬੋਲਦਾ ਸੀ ਉਸੇ ਤਰ੍ਹਾਂ ਇਸਰਾਇਲੀ ਲੋਕ ਕਰਦੇ ਸੀਗੇ, ਕੋਈ ਵੀ ਉਹਦੇ ਖਿਲਾਫ਼ ਜਾਣ ਦੀ ਹਿੰਮਤ ਨਹੀਂ ਸੀ ਕਰਦਾ, ਕਿਉਂਕਿ ਲੋਕਾਂ ਨੂੰ ਪਤਾ ਸੀ ਖੁਦਾ ਇਹਦੇ ਅੰਗ ਸੰਗ ਰਹਿੰਦਾ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਜਦੋਂ ਖੁਦਾ ਇਸਤੇਮਾਲ ਕਰਦਾ ਤੇ ਕਿੱਦਾਂ ਇਸਤੇਮਾਲ ਕਰਦਾ ਹੈ। ਖੁਦਾ ਆਪਣੀ ਦਇਆ ਤੇ ਕਿਰਪਾ ਦੇ ਨਾਲ ਇਸਤੇਮਾਲ ਕਰਦਾ ਮਨੁੱਖ, ਕੋਈ ਬੰਦਾ ਉਹਦੇ ਕੋਲ ਨਹੀਂ ਆ ਸਕਦਾ ਜਦ ਤੱਕ ਖੁਦਾ ਉਹਨੂੰ ਖੁਦ ਨਾ ਖਿੱਚ ਲਵੇ, ਉਦੋਂ ਤੱਕ ਉਹ ਕੋਈ ਬੰਦਾ ਉਹਨੂੰ ਜਾਣ ਨਹੀਂ ਸਕਦਾ। ਹੁਣ ਦੇਖੋ, ਇਹੀ ਜਿਹੜਾ ਯਹੋਸ਼ੂਆ ਸੀ, ਜਿੱਦਾਂ ਮੂਸਾ ਨੇ ਸਮੁੰਦਰ ਦੋ ਭਾਗ ਕੀਤਾ, ਇਹਨੇ ਕੀ ਕੀਤਾ, ਯਰਦਨ ਨੂੰ ਦੋ ਭਾਗ ਕਰ ਦਿੱਤਾ। ਬਹੁਤ ਵੱਡੀ ਗੱਲ ਆ। ਇਸ ਤਰ੍ਹਾਂ ਜੀਵਨ ਹੋਣੇ ਚਾਹੀਦੇ ਅੱਜ ਮਸੀਹ ਲੋਕਾਂ ਦੇ, ਕਿਉਂਕਿ ਅੱਜ ਮਸੀਹ ਲੋਕਾਂ ਦੇ ਜੀਵਨ ਨਹੀਂ ਬੋਲਦੇ, ਠੀਕ ਹੈ ਨਾ, ਜੀਵਨ ਨਹੀਂ ਬੋਲ ਰਹੇ ਮਸੀਹ ਲੋਕਾਂ ਦੇ। ਫਿਰ ਜੀਵਨ ਤਾਂ ਬੋਲਣਗੇ ਜੇ ਖੁਦਾ ਦੇ ਵਚਨ 'ਚ ਚੱਲਣਗੇ, ਖੁਦਾ ਦੇ ਵਚਨ 'ਚ ਚੱਲਣਾ ਨਹੀਂ ਤੇ ਜੀਵਨ ਨੇ ਬੋਲਣਾ ਨਹੀਂ ਕਦੇ ਵੀ। ਹੁਣ ਤੁਸੀਂ ਦੇਖੋ, ਜੇ ਅਸੀਂ ਪੜ੍ਹਦੇ ਹਾਂ ਨਿਆਂਇਆਂ ਦੀ ਪੁਸਤਕ ਗਿਦਾਉਂ ਬਾਰੇ ਪੜ੍ਹਦੇ ਹਾਂ, ਨਿਆਂਇਆਂ 6 ਅਧਿਆਏ ਕੱਢਾਂਗੇ, ਨਿਆਂਇਆਂ 6 ਅਧਿਆਏ। ਅੱਜ ਮੈਂ ਤੁਹਾਨੂੰ ਜਿਹੜਾ ਵਚਨ ਸਾਰਾ ਦੱਸ ਰਿਹਾ, ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਖੁਦਾ ਕਿੱਦਾਂ ਕਰਦਾ ਇਸਤੇਮਾਲ ਬੰਦੇ ਦਾ। ਖੁਦਾ ਜਦੋਂ ਵਚਨ ਖੁਦਾ ਦਾ ਕਿਸੇ ਕੋਲ ਆਉਂਦਾ ਜਾਂ ਦੂਤ ਆਉਂਦਾ ਤੇ ਪ੍ਰਭੂ ਨੂੰ ਵੇਲਾ ਨਹੀਂ ਰਹਿਣ ਦਿੰਦਾ। ਅੱਜ ਬਹੁਤ ਲੋਕ ਕਹਿ ਦਿੰਦੇ ਆ ਵੀ ਸਾਡੇ ਸੁਪਨੇ 'ਚ ਵਿੱਚ ਦੂਤ ਆਇਆ ਸੀ ਖੁਦਾ ਦਾ, ਸਾਨੂੰ ਖੁਦਾ ਲਿਖਿਆ ਸੀ। ਜੇ ਤੁਹਾਨੂੰ ਖੁਦਾ ਦਿਖਿਆ, ਤੁਹਾਡੇ ਸੁਪਨਿਆਂ 'ਚ ਖੁਦਾ ਆਇਆ, ਤਾਂ ਤੁਹਾਡਾ ਇਸਤੇਮਾਲ ਕਿਉਂ ਨਹੀਂ ਕੀਤਾ? ਇੱਦਾਂ ਨਹੀਂ ਹੋ ਸਕਦਾ ਵੀ ਖੁਦਾ ਤੁਹਾਡੇ ਸੁਪਨੇ 'ਚ ਆ ਗਿਆ ਹੋਵੇ ਤੇ ਤੁਹਾਨੂੰ ਕਿਹਾ ਹੋਵੇ ਵੀ ਮੈਂ ਤੇਰੇ ਨਾਲ ਪਿਆਰ ਕਰਦਾ ਹਾਂ ਤੇ ਤੁਹਾਡੇ ਤੋਂ ਕੰਮ ਨਾ ਲਿਆ ਹੋਵੇ। ਜਿਹਦੇ ਸੁਪਨੇ 'ਚ ਖੁਦਾ ਆਉਂਦਾ ਉਹਨੂੰ ਵਿਹਲਾ ਨਹੀਂ ਰਹਿਣ ਦਿੰਦਾ, ਉਹ ਕਹਿੰਦਾ ਕੰਮ ਕਰ, ਮੈਂ ਤੈਨੂੰ ਨੌਕਰੀ ਦੇਣ ਜਾ ਰਿਹਾ ਹਾਂ, ਠੀਕ ਹੈ, ਉਹ ਕੰਮ ਕਰਵਾਉਂਦਾ ਆਪਣੇ ਲੋਕਾਂ ਤੋਂ। ਹੁਣ ਅਸੀਂ ਗਿਦਾਉਂ ਬਾਰੇ ਪੜ੍ਹਦੇ ਹਾਂ, ਇਸਰਾਇਲੀਆਂ ਨੇ ਯਹੋਵਾ ਅੱਗੇ ਬੁਰਿਆਈ ਕੀਤੀ। ਹੁਣ ਦੇਖੋ ਬਾਈਬਲ 'ਚ ਕੀ ਲਿਖਿਆ, ਇਸਰਾਇਲੀਆਂ ਨੇ ਖੁਦਾ ਅੱਗੇ ਬੁਰਿਆਈ ਕੀਤੀ। ਇਸਰਾਇਲੀ ਲੋਕ ਉਹ ਲੋਕ ਸੀ ਜਿਹੜੇ ਜਿਉਂਦੇ ਯਹੋਵਾ 'ਤੇ ਵਿਸ਼ਵਾਸ ਕਰਦੇ ਸੀਗੇ। ਯਹੋਵਾ ਨੇ ਉਹਨਾਂ ਨੂੰ 70 ਵਰ੍ਹਿਆਂ ਤੋੜੀ ਮਦਿਆਨੀਆਂ ਦੇ ਹੱਥ ਵਿੱਚ ਕਰ ਦਿੱਤਾ। ਜਿਹੜੇ ਮਦਿਆਨੀ ਲੋਕ ਸੀਗੇ, ਮੂਰਤੀ ਪੂਜਕ ਲੋਕ ਸੀਗੇ, ਉਹਨਾਂ ਦੇ ਹੱਥ ਵਿੱਚ ਕਰ ਦਿੱਤਾ। ਕਿਉਂ? ਗਲਤੀ ਕੀਤੀ ਸੀਗੀ, ਸ਼ੈਤਾਨੀ ਲੋਕਾਂ ਦੇ ਹੱਥ 'ਚ ਕਰਤਾ, ਗਲਤੀ ਕੀਤੀ ਸੀਗੀ। ਮਦਿਆਨੀਆਂ ਦੇ ਹੱਥ ਇਸਰਾਇਲੀਆਂ ਦੇ ਉੱਤੇ ਤਕੜਾ ਹੋਇਆ ਅਤੇ ਮਦਿਆਨੀਆਂ ਦੇ ਕਾਰਨ ਇਸਰਾਇਲੀਆਂ ਨੇ ਆਪਣੇ ਪਹਾੜਾਂ ਵਿੱਚ ਭੁਰੇ ਅਤੇ ਗੁਫਾ ਅਤੇ ਕੋਟ ਬਣਾਏ। ਹੁਣ ਡਰ ਗਏ, ਸਾਰੀਆਂ ਫਸਲਾਂ ਸਭ ਕੁਛ ਲੈ ਜਾਂਦੇ ਸੀ, ਕੰਮ ਕਾਜ ਖੱਬ ਕਰਦੇ ਮੂਰਤੀ ਪੂਜਕ ਲੋਕਾਂ ਨੇ ਇਹਨਾਂ ਨੇ ਕਿਉਂ ਕੀਤੇ? ਕਿਉਂਕਿ ਇਹਨਾਂ ਲੋਕਾਂ ਨੇ, ਇਸਰਾਇਲੀਆਂ ਨੇ ਗਲਤੀ ਕੀਤੀ ਸੀ। ਅਤੇ ਫਿਰ ਕੀ ਹੋਇਆ, ਜਦੋਂ ਇਹ ਲੋਕ ਹੁਣ ਚੀਕਾਂ ਵੀ ਮਾਰਦੇ ਸੀ ਪ੍ਰਭੂ ਸਾਡੇ 'ਤੇ ਦਇਆ ਕਰ, ਕਿਰਪਾ ਕਰ, ਅਤੇ ਅਜਿਹਾ ਹੁੰਦਾ ਸੀ ਜਿਸ ਵੇਲੇ ਇਸਰਾਇਲੀ ਕੁਛ ਬੀਜਦੇ ਸਨ ਤਾਂ ਮਦਿਆਨੀ ਅਤੇ ਅਮਾਲੇਕੀ ਅਤੇ ਪੂਰਬੀ ਲੋਕ ਉਹਨਾਂ ਉੱਤੇ ਚੜ੍ਹਾਉਂਦੇ ਸਨ। ਹੁਣ ਇਹ ਕਿੱਦਾਂ ਸੀਗਾ ਬਈ? ਬੜੀ ਸੋਚਣ ਵਾਲੀ ਗੱਲ ਆ ਵੀ ਖੁਦਾ ਦੇ ਲੋਕ ਆ ਅਤੇ ਮੂਰਤੀ ਪੂਜਕ ਲੋਕ ਆ ਕੇ ਸਾਰਾ ਕੁਛ ਲੈ ਕੇ ਜਾ ਰਹੇ ਆ। ਇਹਦਾ ਮਤਲਬ ਬਾਈਬਲ ਬਿਆਨ ਕਰਦੀ ਹੈ, ਸਾਫ਼ ਲਿਖਿਆ ਵੀ ਯਹੋਵਾ ਦੇ ਅੱਗੇ ਬੁਰਿਆਈ ਕੀਤੀ ਸੀ ਇਸਰਾਇਲੀਆਂ ਨੇ, ਇਸ ਕਰਕੇ ਇਹ ਕੰਮ ਹੋਇਆ। ਅੱਜ ਬਹੁਤ ਲੋਕਾਂ ਦੇ ਜੀਵਨ 'ਚ ਇਹ ਕੰਮ ਨਹੀਂ ਹੋ ਰਿਹਾ, ਤੁਹਾਡੇ ਕੰਮਾਂ ਦੂਜੇ ਲੋਕ ਉੱਪਰ ਹੋਈ ਜਾ ਰਹੇ ਆ, ਤੁਸੀਂ ਖੁਦਾ ਨੂੰ ਮੰਨਦੇ ਹੋਏ ਥੱਲੇ ਹੋਈ ਜਾ ਰਹੇ ਹੋ। ਇਹਦਾ ਮਤਲਬ ਤੁਹਾਡਾ ਜੀਵਨ ਸਹੀ ਨਹੀਂ ਆ, ਤੁਹਾਡੇ ਜੀਵਨ 'ਚ ਖੁਦਾ ਦਾ ਆਤਮਾ ਹੀ ਨਹੀਂ ਕੰਮ ਕਰ ਰਿਹਾ। ਇਹਦਾ ਮਤਲਬ ਆ ਆ
जिस वेले इजराइली कुछ बीज दे सन तां मिद्यानी अते अमालेकी पूर्वी लोग उन्हां दे उपर चढ़ आउंदे सन अते उन्हां दे सामने तंबू ला के पैलियां दा फल कहिंदे लै के चले जांदे सी। ना पेड़ ना बल ना खोता रहन दिंदे सन क्यों जो अपने डंगर ते अपनियां तंबूआं सने टिड्डी दे दल वांगू आउंदे सन अते उन्हां दे ऊंट अणगिणत सन अते सब कुछ उजाड़ दिंदे सी। सो मिद्यानियां दे कारण इसराइली अत निर्धन हो गए अते इसराइलियां ने यहोवा दे अगे दुहाई दित्ती। हुण दित्ती दुहाई, पहलों तक वचन तो बाहर हो गए, जदों पता लग गया भी तप्पड़ ही रुल गए आ, फिर कहिंदे प्रभु हुण साडी प्रार्थना नूं सुण ते तुहानूं दसणा चाहुंदा यीशु मसीह जिउंदा खुदा आ, उह अपने बच्चिआं नूं कदे छड्डदा नहीं। जे गलती भी हो गई ते पुकारो उहनूं, कहे खुदावंद मेरे तों गलती हुई आ, तुहानूं मारन थोड़ी लगा किसे नूं भी, उह कदे अपने लोकां नूं मारदा नहीं, गलती हुई आ मौका दिंदा आ, उन्हें मौका दिता, ठीक है ना, बाइबल बयान कर दी है। सो मिद्यानियां दे कारण इसराइली अत निर्धन हो गए ते इसराइलियां ने यहोवा अगे दुहाई दित्ती। अजिहा होया जा इसराइलियां ने मिद्यानियां दे कारण यहोवा अगे दुहाई दित्ती ता यहोवा ने इसराइलियां कोल एक नबी कल्लिया जिसने उन्हां नूं आख्या यहोवा इसराइल का परमेश्वर एवं आखदा है मैं तुहानूं मिस्र तो उतांहां लिआया, कहिंदा मैं तुहानूं उतांहां लै के आया मिस्र तो अते मैं तुहानूं गुलामी दे घर विचों कढ लिआया अते मैं तुहानूं आख्या यहोवा तुहाडा परमेश्वर मैं हाँ जो तुसी अमोरियां दे देवतियां दे कोल जिन्हां दे देश विच तुसी वसदे हो ना डरो पर तुसी मेरे वचन दे स्रोते ना बनो। फिर यहोवा दा दूत आया उस वेले उसका पुत्र गिदाउन एक चपच्चे विच कड़क नूं छट रहा सीगा। जदों यहोवा दा दूत आया ते जिहड़ा गिदाउन सीगा उह चपच्चे दे विच कणक छट रहा सीगा इस करके जो मिद्यानियां दे हत्थों लुकावे। हुण खुदा किदां इस्तेमाल करदा, सो यहोवा दे दूत ने उसनूं दर्शन दिता ते उसनूं आख्या हे तकड़े शूरवीर। हुण लोकी कहिंदे मैनूं दर्शन दिता ते काम तां है नहीं भाई तेरे जीवन दे विच, दर्शन कहदा दिता, फिर दर्शन लगदा शैतान ही दे गया। जदों खुदा दर्शन दिंदा ते काम करदा आ, इस्तेमाल करदा बंदे दा। जे अज कोई कहिंदा ना मैनूं दर्शन दिता, मैनूं प्रभु दिखिया, मैनूं लैट देगी, तो लैट ने काम क्यों नहीं किया भाई, लैट ने उजाला क्यों नहीं लिया जीवन च उजाला तो होना चाहिए। हम इतने खुदा के दूत ने दर्शन दिता, कहता हे तकड़े शूरवीर यहोवा तेरे नाल है। ये क्या गिदाउन ने उसनू आख्या हे मेरे प्रभु जे यहोवा साढ़े नाल हुंदा तो सारी बिपता साढ़े उत्ते कानू पैंदी। हुण वो तो एक शरीरक तौर पर गल कर रहे थे, जे प्रभु साढ़े नाल हुंदा तो साढ़े बिपता क्यों पैंदी। अते वो सारे चर्च काम कित्थे हन, वो उन्हों कहंदा तेरे चर्च काम कित्थे आ जिहड़े साडे प्यो दादे सानू बातां पा के ये सुणाउंदे सन, भला यहोवा सानू मिस्र दे विचों नहीं कढ लिया। उहदे प्यो दादे दसदे सी भी प्रभु ने किद्दां किद्दां काम कित्ते, किद्दां किद्दां होया। तद यहोवा ने उसदे वल वेख के आख्या तू अपने इसे बल नाल जा अते इसराइलियां नूं मिद्यानियां दे हत्थों छुड़ा, भला मैं तैनूं कल्लिया नहीं। उसने उसनू आख्या हे मेरे प्रभु इसराइल नू किकुर बचावा, वेख मेरा टब्बर सारिया नालों कंगाल है। हुण ओह कहिंदा मैं तां गरीब कंगाल आ, भी मैं किद्दां लड़ सकदा, मेरे अंदर पावर नहीं, मेरे को कुछ नहीं, पैसा धेला नहीं, तू कहिंदा जाके लड़। लेकिन जे तुहानूं खुदा कह रहा ना तुसी तंगी च हो, मुसीबत च हो, कंगाल हो, जे तुहानूं खुदा दा वचन कह रहा शैतान दे नाल लड़ ते तुहानूं जाना पवेगा। तुसी कहो खुदावन ठीक आ, मैं शैतान दे नाल लड़ूंगा, इस गरीबी नाल, इस तंगी नाल, इस मुसीबत नाल लड़ूंगा। क्यों, कौन कह रहा तुहानूं, कोई बंदा नहीं कह रहा, खुदा कह रहा लड़ ते तुहानूं लड़ना पवेगा। कहिंदा नालों कंगाल है ते अपने प्यो दे टब्बर विच सब तो मैं निक्का हाँ। ता यहोवा ने उसनूं आख्या मैं जरूर तेरे नाल होवांगा अते तू मिद्यानियां नूं इक्के वंगूर वड सुट्टेगा। कहिंदा एक ही बंदे वांगू तुहानूं वड सुट्टेगा। अज खुदा ने तुहानूं भी पावर दित्ती आ, शैतान भावें जिन्हें मर्जी इकट्ठे होकर आ जाए, मुसीबतें जिन्नी मर्जी इकट्ठिया होकर आ जाए, तुम गुडने टेक के प्रार्थना करो, देखो खुदा कितना काम करता है। अज लोग खुदा नूं काम करन दा मौका ही नहीं दिंदे, वो कहिंदे असीं खुद ही करिए ये सारा कुछ। खुदा चाहता आ भी तुसी उते निर्भर हो। भाई ब्रैनम ने कहा आ, युग दे नबी ने कहा, जिहड़ा मनुख नूं बनाया गया सी खुदा ते निर्भर करके बनाया गया सी, भी जिहड़ा बंदा आ खुदा ते निर्भर रहे। लेकिन बंदा कहते निर्भर हो गया, बंदा बंदे से निर्भर हो गया, पैसे से निर्भर हो गया, ठीक है ना, वो खुदा के वचन से निर्भर ही नहीं रहा। खुदा चाहता तुसी ओदे उपर निर्भर होवो। जे तुसी तंगियां च हो, मुसीबतां च हो, कंगाल हो, दिक्कत आ, परेशानी आ, किसी बंदे वल ना देखो, अपना कमरा बंद करो, उपवास रखो, प्रार्थना करो, कहो खुदा बंद मेरे वल देख,
मेरी गलतियां गुनाहों नूं माफ कर, मैं तेरा बेटा, मैं तेरी बेटी हाँ, मैं तेरे वचन ते विश्वास करदा, मैं तेरे वचन ते विश्वास करदी। देखो खुदा किदां प्रार्थना नूं नहीं सुनदा, सुनदा आ। ओ कोई ओ थोड़ी है बहरा थोड़ी भी जी प्रार्थना उन्होंने जीवंदा खुदा कहा गया है, वो प्रार्थना नूं सुनदा आ। लेकिन ताड़ी प्रार्थना दे विच छल बल नहीं होना चाहिए, ताड़ी प्रार्थना च दोगलापन नहीं होना चाहिए भी तुसी कहो प्रभु मैनू बरकत दे दे, जो तो बरकत मिल गई तो तू कौन ते मैं कौन, ये काम नहीं। कहो खुदावंद मैनू बरकत दे, मैनू पैसा दे, मैनू गड्डी दे, मैनू सब कुछ दे ताकि मैं तेरे कम्मां दे विच इस्तेमाल कर सकां। जे खुदा तुहानू दिंदा तो तुहानू ऐश करन नूं नहीं दिंदा कुछ भी, तुहानू गड्डी मिल गई, तुहानू पैसा मिल गया, तुहानू कोठियां मिल गई, तो तुसी कहोगे हुण मैं प्रभु कौन आ, प्रभु दे लोक कौन आ, मैं तो हुण ऐश करनी है। प्रभु तां प्रभु दिंदा अपने इस्तेमाल दे लई, ठीक है ना, भी ये बंदा ये भैन भाई ये चीज़ों के नाल मेरे कम्मां दा इस्तेमाल करे, मेरे कम्मां दे लई इस्तेमाल करे। जे कोई नहीं करता तो फिर वो गड़बड़ी च पै जांदा अपने आप। हुण देखो किस तरह जिहड़ा गिदाउन सीगा, बाइबल बयान करती गिदाउन ने 300 दे नाल फतेह पाई। अज बंदा सोचता भी मैं पैसे दे नाल बीमारी ते फतेह पा लूंगा, ठीक है, शोहरत आ मेरे को, पैसा है मेरे को, सारी चीज़ां, मैं बीमारी ते फतेह पा लूं, मैं मौत ते फतेह पा लूं। लेकिन कोई भी बंदा मौत ते बीमारी ते फतेह नहीं पा सकता, सिर्फ ते सिर्फ यीशु मसीह आ जिन्हें सारिया चीज़ां ते फतेह किया। तो जे तुसी यीशु मसीह दे वचन दे विच जीवन बतीत करोगे तो शैतान की शक्तियां दे नाल लड़ोगे। हुण जिहड़ा गिदाउन सीगा, गिदाउन नूं खुदा ने 300 दे नाल फतेह दित्ती। 300 बंदा तां सी, उहने हजारां दी सेना नहीं लैके गया। कोई ये ना कहे भी तेरे को हजारां दी सेना सी, तू सानूं जित्या आ। लेकिन खुदा ने सिर्फ 300 बंदे ले ताकि पता लगे भी मैं मनुखा दे नाल, मनुखा दी पावर दे नाल अपने लोगों नूं नहीं खड़ा करता, खुदा दी सामर्थ दे नाल उहदे लोग खड़े आ। इस करके कदे ना सोचो भी ताड़े कोई ताड़े पिछे है तुहानूं बचा लवेगा। कहो खुदावंद तू साडे नाल आ, तू साडे अगे आ, साडे पिछे साडी अगवाई करदा, तू साडे ते दया करन वाला, तू ही साडे ते दया कर। कितना गिदाउन ने 300 दे नाल फतेह पाई। लेकिन फतेह पाई किदा, जदों उन्हें खुदा का कहना मनिया, खुदा ने कहा जा लड़ाई कर, उन्हें कुछ नहीं किया, वो चुप करके गया, खुदा के कमां नूं उन्हें किया। अज लोगों नूं जे खुदा कुछ कहता आ, जे वचन कुछ कहता, जे सेवक कुछ कहता भी तुसी खुदा के कमां लई करो, लोग भजना शुरू हो जाते हैं। वो कहते नहीं नहीं नहीं, कित्थे फस गए, ये काम नहीं साडे को हुंदा, असी चर्च आना, प्रचार सुनना ते चले जाना है। लेकिन खुदा उन्होंने लोगों ने इस्तेमाल करता जो कहते प्रभु जी असी तेरे वचन में पहल देवे, खुदावन इन्होंने लोगों को प्यार करता। इस करके असी देखिया मूसा सी, यहोशुआ सीगा, पत्रस हुणी सीगे, गिदाउन सीगा, किदा पुराने नियम के नबी रसूल सीगे, नवे नियम से लोग सीगे, जो खुदा ने कहा तो जो दर्शन दिता तो उन्होंने इस्तेमाल किया। जो संत पौलुस का इस्तेमाल किया, दर्शन दिता तो उन्हें इस्तेमाल किया, छड़िया थोड़ी। बाइबल पढ़ लिओ, बाइबल च लिखा जो दमिश्क दे रात दर्शन दिता उहदा इस्तेमाल किया, उन्हें कोड़े खाधे प्रभु के नाम की खातिर, 5 वारी कोड़े खाधे, चपेड़ा खाधिया, मार खाधी, दुखां च रहा, तकलीफां च रहा। खुदा के लोग जो खुदा का वचन अंदर आता वह जीवन समर्पित कर देंगे, वो कहते प्रभु जी तेनों ही पहल देनी है पहलों। लेकिन अज का मनुख कहता मैनू कुछ ना करना पवे, खुदा मैनू सब कुछ दे दे। जो जे तुसी कुछ नहीं करते खुदा तुहानू सब कुछ दे दिंदा आ, तो फिर की हो जूगा, कि तुसी अपने प्राणा नूं बचा लोगे, जीवन नूं बचा लोगे? बाइबल नहीं बयान करते, बाइबल च लिखा है कि ताडे प्राण कीमती आ, जे तुहानूं सारा संसार मिल जाए जे तुसी अपने प्राण अपना जीवन गवा दो तो तुहानूं लाभ की आ? अज लोगों को समझ ही नहीं लग रही, एक मिनट नहीं लगता बंदा मर जाता है। लेकिन मैं कहना भी जे तुसी प्रभु दे विचों, तुहानूं डरन की कोई लोड़ नहीं, तुसी अमर हो फिर, क्योंकि बाइबल च लिखा भी है जिहड़ा बंदा समय के संदेश से विश्वास करता कदे मरदा ही नहीं है। पहली गल तो यह मैं तुम दसना चाहना, जिहड़ा बंदे ने समय के संदेश नूं ग्रहण कर लिया, जीवन बतीत करता, परमेश्वर नूं क्रियाशील करता अपने विचों होके, वह कदे नहीं मरदा। वह मनुख, वह भैन भाई, वह बच्चे, वह बजुर्ग हमेशा अमर रहणगे, हमेशा उन्होंने अमर रहना। इस करके अपने जीवन नूं खुदा नूं समर्पित करो, ठीक है ना। जे तुसीं खुदा नूं जीवन समर्पित करदे हो तो प्रभु ने तुहाडे जीवन दे विच वड्डे वड्डे काम करने है, ठीक है। तो इस करके बाइबल बयान करती, जे रसूलों के करतब पढ़ते, रसूलों के करतब च लिखा किसी दूजे तो मुक्ति नहीं, क्योंकि आकाश के हेठा मनुखा के दूजा नाम नहीं दिता गया जिस तो तुसी बचाए जाना आ। ताड़ा बचाव इको ही आ, सिर्फ ते सिर्फ यीशु मसीह।
ਤੇ ਜਦੋਂ ਯਿਸੂ ਮਸੀਹ ਨੇ ਕਿਸੇ ਨੂੰ ਬਚਾਉਣਾ ਹੁੰਦਾ ਤੇ ਉਹ ਬੰਦਿਆਂ ਦਾ ਮੁਹੱਈਆ ਵੀ ਕਰਾ ਦਿੰਦਾ ਹੈ। ਜਦੋਂ ਉਹਨੇ ਇਜ਼ਰਾਈਲੀਆਂ ਨੇ ਦਿੱਤੀ ਦੁਹਾਈ ਦਿੱਤੀ ਤਾਂ ਉਹਨੇ ਗਿਦਾਉਨ ਨੂੰ ਖੜਾ ਕਰ ਦਿੱਤਾ। ਜੇ ਮੂਸਾ ਚਲੇ ਗਿਆ ਦ੍ਰਿਸ਼ ਤੋਂ ਤੇ ਉਹਨੇ ਯਹੋਸ਼ੂਆ ਨੂੰ ਖੜਾ ਕਰ ਦਿੱਤਾ, ਫਿਰ ਸੈਮਸਨ ਨੂੰ ਖੜਾ ਕਰ ਦਿੱਤਾ, ਆਪਣੇ ਸੈਮੂਅਲ ਨੂੰ ਖੜਾ, ਕਿੱਦਾਂ ਉਹ ਅੱਗੇ ਤੋਂ ਅੱਗੇ ਬੰਦਿਆਂ ਨੂੰ ਖੜਾ ਕਰ ਦਿੰਦਾ ਖੁਦਾ। ਤੇ ਅੱਜ ਵੀ ਜਦੋਂ ਉਹਨੇ ਆਪਣੇ ਲੋਕਾਂ ਦੀ ਤਕਲੀਫ ਨੂੰ ਦੇਖਿਆ ਤੇ ਉਹਨੇ ਕੀ ਕੀਤਾ, ਉਹਨੇ ਭਾਈ ਬ੍ਰੈਨਮ ਨੂੰ ਖੜਾ ਕਰ ਦਿੱਤਾ। ਹੁਣ ਤੁਹਾਨੂੰ ਪਤਾ ਜਦੋਂ ਯਹੋਸ਼ੂਆ ਯਰੀਹੋ ਦੇ ਕੋਲ ਗਿਆ ਸੀ ਤੇ ਪ੍ਰਭੂ ਨੇ ਕੀ ਕਿਹਾ ਸੀਗਾ, ਪ੍ਰਭੂ ਨੇ ਕਿਹਾ ਸੀ 7 ਚੱਕਰ ਮਾਰਨੇ ਆ। ਜਦੋਂ 7ਵਾਂ ਚੱਕਰ ਮਾਰਿਆ ਤਾਂ ਤੁਹਾਨੂੰ ਪਤਾ ਕੀ ਹੋਇਆ ਸੀ, 7ਵਾਂ ਚੱਕਰ ਮਾਰਦੇ ਸਾਰ ਯਰੀਹੋ ਦੀ ਦੀਵਾਰ ਢਹਿ ਪਈ ਸੀਗੀ। ਜਦੋਂ 7ਵਾਂ ਦੂਤ ਭਾਈ ਵਿਲੀਅਮ ਮੈਰੀਅਨ ਬ੍ਰੈਨਮ ਇਸ ਸੰਸਾਰ ਦੇ ਵਿੱਚ ਆਇਆ ਤੇ ਕੀ ਮਿਸ਼ਨਾਂ ਜਥੇਬੰਦੀਆਂ ਨੇ ਜਿਹੜੀ ਦੀਵਾਰ ਖੜੀ ਕੀਤੀ ਸੀਗੀ, ਕੀ ਉਹ ਢਹਿ ਨਹੀਂ ਪਈ, ਸਾਰੀ ਦੀਵਾਰ ਢਹਿ ਪਈ। ਤੇ ਯਹੋਸ਼ੂਆ ਨੇ ਕਿਹਾ ਸੀ ਯਰੀਹੋ ਸ਼ਹਿਰ ਨੂੰ ਜੇ ਕੋਈ ਦੁਬਾਰਾ ਬਣਾਵੇ ਤੇ ਸ਼ਾਪਿਤ ਹੋਵੇ। ਤੇ ਸੰਤ ਪੌਲਸ ਨੇ ਕੀ ਕਿਹਾ, ਸੰਤ ਪੌਲਸ ਕਹਿੰਦਾ ਜੋ ਸਿੱਖਿਆ ਅਸੀਂ ਤੁਹਾਨੂੰ ਦਿੱਤੀ ਆ, ਇਸ ਸਿੱਖਿਆ ਦੇ ਉਲਟ ਜੇ ਤੁਹਾਨੂੰ ਕੋਈ ਸਿੱਖਿਆ ਦੇਵੇ, ਭਾਵੇਂ ਸਵਰਗ ਦਾ ਕੋਈ ਦੂਤ ਕਿਉਂ ਨਾ ਹੋਵੇ, ਉਹ ਸ਼ਾਪਿਤ ਹੋਵੇ। ਜੋ ਸੰਦੇਸ਼ ਸਾਡੇ ਯੁੱਗ ਦੇ ਨਵੀਂ ਭਾਈ ਬ੍ਰੈਨਮ ਨੇ 7ਵੇਂ ਦੂਤ ਨੇ ਸਾਨੂੰ ਦੇ ਦਿੱਤਾ ਆ, ਉਹ ਸੱਚ ਤੇ ਆਮੀਨ। ਜਦੋਂ 7ਵਾਂ ਦੂਤ ਆਇਆ, ਜਦੋਂ 7ਵਾਂ ਚੱਕਰ ਯਹੋਸ਼ੂਆ ਨੇ ਮਾਰਿਆ, ਉਹਦੇ ਲੋਕਾਂ ਨੇ ਮਾਰਿਆ, ਦੀਵਾਰ ਢਹਿ ਪਈ। ਜਦੋਂ 7ਵਾਂ ਦੂਤ ਆਇਆ ਤੇ ਇਹ ਵੀ ਜਿਹੜੀ ਦੀਵਾਰ ਸੀ ਲੋਕਾਂ ਦੇ ਅੱਖਾਂ ਦੇ ਉੱਪਰ ਪੜਦਾ ਪਿਆ ਸੀਗਾ ਵੀ ਜਿੱਦਾਂ ਮਰਜ਼ੀ ਜੀਵਨ ਬਤੀਤ ਕਰੀ ਜਾਓ ਜੀ, ਪਿਤਾ ਪੁੱਤ ਚੇ ਬਸਮਾ ਲੈ ਲਓ, ਇਹ ਸਾਰੇ ਪਰਦੇ ਨੂੰ, ਸਾਰੀ ਦੀਵਾਰ ਨੂੰ 7ਵੇਂ ਦੂਤ ਦੇ ਆਉਣ ਦੇ ਨਾਲ ਹੀ ਜਦੋਂ ਉਹਨੇ ਤੁਰੀ ਵਜਾਈ ਤੇ ਕੀ ਹੋਇਆ, ਸਾਰਾ ਸੰਪੂਰਨ ਹੋ ਗਿਆ। ਭੇਦ ਬਾਈਬਲ ਨਹੀਂ ਬਿਆਨ ਕਰਦੀ, 7ਵੇਂ ਦੂਤ ਦੇ ਦਿਨ ਜਦੋਂ ਤੁਰੀ ਵਜਾਵੇਗਾ ਪਰਮੇਸ਼ਵਰ ਦਾ ਗੁਪਤ ਭੇਦ ਸੰਪੂਰਨ ਹੋਵੇਗਾ। ਜਦੋਂ ਯਹੋਸ਼ੂਆ ਚੱਕਰ ਮਾਰ ਰਿਹਾ ਸੀ, ਉਹਨਾਂ ਨੇ ਤੁਰੀਆਂ ਵਜਾਈਆਂ, ਉਹਨਾਂ ਨੇ ਜਕਾਰਾ ਵਜਾਇਆ, ਠੀਕ ਹੈ ਨਾ, ਪ੍ਰਭੂ ਦੀ ਜੈ ਜੈਕਾਰ ਕੀਤੀ ਤੇ ਇਹੋ ਜਿਹੀ ਉੱਥੇ ਭੁਚਾਲ ਆਇਆ, ਇਹੋ ਜਿਹਾ ਉੱਥੇ ਸਿਸਟਮ ਬਣਿਆ, ਦੀਵਾਰ ਢਹਿ ਪਈ। ਜਦੋਂ ਭਾਈ ਬ੍ਰੈਨਮ ਆਇਆ, ਉਹਨੇ ਮਿਸ਼ਨਾਂ ਜਥੇਬੰਦੀਆਂ ਡਿਨੋਮੀਨੇਸ਼ਨ ਚਰਚਾਂ ਨੂੰ ਲਲਕਾਰਿਆ, ਕਹਿੰਦਾ ਦੱਸੋ ਕਿੱਥੇ ਪਿਤਾ ਪੁੱਤਰ ਪਵਿੱਤਰ ਆਤਮਾ ਦੇ ਨਾਮ 'ਚ ਬਸਮਾਇਆ, ਦੱਸੋ। ਉਹਨੇ ਲਲਕਾਰਿਆ, ਦੀਵਾਰ ਢਹਿ ਗਈ, 7ਵੇਂ ਦੇ ਨਾਲ ਦੀਵਾਰ ਢਹਿ ਗਈ। 7ਵਾਂ ਚੱਕਰ ਮਾਰਿਆ, ਯਰੀਹੋ ਦੀ ਦੀਵਾਰ ਗਿਰ ਗਈ। 7ਵਾਂ ਦੂਤ ਆਇਆ, ਇਸ ਸੰਸਾਰ ਤੋਂ ਮਿਸ਼ਨਾਂ ਜਥੇਬੰਦੀਆਂ ਦੀ ਦੀਵਾਰ ਵੀ ਗਿਰ ਗਈ। ਅੱਜ ਅੱਖਾਂ ਖੁੱਲੀਆਂ ਕਿ ਨਹੀਂ ਖੁੱਲੀਆਂ ਲੋਕਾਂ ਦੀਆਂ, ਅੱਜ ਲੋਕ ਸਮੇਂ ਦੇ ਸੰਦੇਸ਼ ਨੂੰ ਕਬੂਲ ਕਰ ਰਹੇ। ਲੇਕਿਨ ਮੈਂ ਆਪਣੇ ਭੈਣ ਭਾਈਓ ਜੀ, ਜੋ ਤੁਹਾਨੂੰ ਕਹਿਣਾ ਚਾਹੁੰਦਾ, ਸਮੇਂ ਦੇ ਸੰਦੇਸ਼ ਨੂੰ ਕਬੂਲ ਕਰਨਾ ਕਾਫੀ ਨਹੀਂ ਹੈ, ਇਹ ਮੰਨਣਾ ਹੀ ਕਾਫੀ ਨਹੀਂ ਆ ਵੀ ਭਾਈ ਵਿਲੀਅਮ ਬ੍ਰੈਨਮ 7ਵਾਂ ਦੂਤ ਆ, ਜੋ ਭਾਈ ਬ੍ਰੈਨਮ ਨੇ ਕਿਹਾ ਆ ਉਹਦੇ ਅਨੁਸਾਰ ਤੁਹਾਡਾ ਜੀਵਨ ਹੋਣਾ ਚਾਹੀਦਾ। ਜੇ ਤੁਹਾਡਾ ਜੀਵਨ ਵਚਨ ਦੇ ਅਨੁਸਾਰ ਨਹੀਂ ਆ ਤੇ ਕੋਈ ਲਾਭ ਨਹੀਂ, ਫਿਰ ਉਹ ਬੰਦਾ ਮੂਰਖ ਆ। ਇੱਕ ਬੰਦੇ ਨੂੰ ਪਤਾ ਵੀ ਉੱਥੇ ਸਾਹਮਣੇ ਟੋਇਆ ਆ, ਉਹ ਬੰਦਾ ਜਾਣ ਕੇ ਉੱਥੇ ਜਾਂਦਾ ਤੇ ਉਸ ਤੋਂ ਮੂਰਖ ਬੰਦਾ ਕਿਹੜਾ ਹੋ ਸਕਦਾ, ਕੋਈ ਵੀ ਬੰਦਾ ਇਸ ਤੋਂ ਮੂਰਖ ਨਹੀਂ ਹੋਣਾ ਚਾਹੀਦਾ। ਉਸ ਬੰਦੇ ਨੂੰ ਮੂਰਖ ਕਿਹਾ ਜਾਂਦਾ, ਲੇਕਿਨ ਸਿਆਣਾ ਕੌਣ ਹੁੰਦਾ, ਸਿਆਣੇ ਨੂੰ ਪਤਾ ਹੁੰਦਾ ਉੱਥੇ ਟੋਇਆ ਉੱਧਰੋਂ ਦੀ ਨਹੀਂ ਜਾਣਾ। ਜੇ ਖੁਦਾ ਦਾ ਵਚਨ ਕਹਿੰਦਾ ਹੈ ਵੀ ਖੁੱਲਾ ਆ ਉਹ ਰਾਹ, ਖੁੱਲਾ ਰਸਤਾ ਜਿਹੜਾ ਮੌਤ ਵੱਲ ਜਾ ਰਿਹਾ ਹੈ, ਲੇਕਿਨ ਸਕੜਾ ਹੈ ਉਹ ਰਾਹ, ਤੰਗ ਰਸਤਾ ਜਿਹੜਾ ਜੀਵਨ ਵੱਲ ਜਾਂਦਾ। ਤੁਸੀਂ ਤੰਗ ਰਸਤੇ ਵੱਲੋਂ ਜਾਣਾ, ਖੁੱਲੇ ਰਸਤੇ ਵੱਲ ਨਾ ਜਾਓ ਕਦੇ ਵੀ ਖੁੱਲੇ ਰਸਤੇ ਵੱਲ ਜਾ ਰਹੇ ਹੋ, ਖੁੱਲੇ ਰਸਤੇ ਵੱਲ ਨਾ ਜਾਓ। ਇਸ ਕਰਕੇ 7ਵਾਂ ਦੂਤ ਆਇਆ, 7ਵੇਂ ਦੂਤ ਨੇ ਆਪਣਾ ਕੰਮ ਕਰ ਦਿੱਤਾ ਹੈ, 7ਵਾਂ ਦੂਤ ਆਪਣਾ ਕੰਮ ਕਰਕੇ ਚਲਾ ਗਿਆ, ਦੀਵਾਰ ਢਾਤੀ ਉਹਨੇ। 7ਵਾਂ ਦੂਤ ਆਇਆ, ਦੀਵਾਰ ਢਾ ਦਿੱਤੀ ਗਈ ਹੈ, ਲੋਕਾਂ ਦੇ ਉੱਥੋਂ ਪਰਦਾ ਉਤਾਰ ਦਿੱਤਾ ਗਿਆ ਹੈ, ਭੇਦ ਖੋਲ ਦਿੱਤੇ ਗਏ ਹੈ, ਉਤਪਤ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਖੋਲ ਦਿੱਤੀ। ਹੁਣ ਬਾਕੀ ਕੀ ਰਹਿ ਗਿਆ, ਜਿਹੜਾ ਲੋਕ ਕਹਿੰਦੇ ਅਸੀਂ ਆਪਣਾ ਜੀਵਨ ਅੱਜ ਨਹੀਂ ਕੱਲ੍ਹ ਸੁਧਾਰਾਂਗੇ, ਤੁਸੀਂ ਕੱਲ੍ਹ ਵੀ ਆਪਣਾ ਜੀਵਨ ਨਹੀਂ ਸੁਧਾਰ ਸਕਦੇ। ਜਿਹੜਾ ਮਨੁੱਖ ਅੱਜ ਆਪਣਾ ਜੀਵਨ ਨਹੀਂ ਸੁਧਾਰ ਸਕਦਾ ਉਹ ਕੱਲ੍ਹ ਕੀ ਸੁਧਾਰੇਗਾ, ਜਿਹਨੂੰ ਅੱਜ ਹੀ ਖੁਦਾ ਦਾ ਡਰ ਨਹੀਂ ਆ ਉਹ ਕੱਲ੍ਹ ਨੂੰ ਕਿੱਦਾਂ ਆਪਣੇ ਸੁਧਾਰ ਕਰ ਸਕਦਾ। ਖੁਦਾ ਦੇ ਲੋਕ ਉਹ ਹੁੰਦੇ ਆ ਜਿਹਨਾਂ ਕੋਲ ਪਤਾ ਲੱਗ ਗਿਆ ਵੀ ਪ੍ਰਭੂ ਇੱਥੇ ਮੇਰੀ ਗਲਤੀ, ਹਾਂ ਪ੍ਰਭੂ ਮੈਂ ਆਪਣੀ ਗਲਤੀ ਨੂੰ ਮੰਨਦਾ, ਉਹ ਪੜਦੇ ਨਹੀਂ ਪਾਉਂਦੇ ਆਪਣੀ ਗਲਤੀਆਂ ਤੇ। ਇਸ ਕਰਕੇ ਆਪਣੇ ਜੀਵਨ ਨੂੰ ਪ੍ਰਭੂ ਯਿਸੂ ਮਸੀਹ ਨੂੰ ਸਮਰਪਿਤ ਕਰੋ। ਇਸ ਦੁਨੀਆਂ ਦਾ ਅੰਤ ਹੋਣ ਵਾਲਾ ਆ, ਵਰਲਡ ਵਾਰ ਲੱਗਣਾ ਹੈ, ਭਵਿੱਖਬਾਣੀਆਂ ਪੂਰੀਆਂ ਹੋਣੀਆਂ। ਭਾਈ ਬ੍ਰੈਨਮ ਨੇ ਕਿਹਾ ਵੱਡੀ ਵੱਡੀ ਮਿਜ਼ਾਈਲਾਂ ਫਟਣੀਆਂ ਆ, ਲੋਕਾਂ ਨੇ ਭੱਜਣਾ ਇੱਧਰ ਉੱਧਰ, ਦਿੱਕਤਾਂ ਪਰੇਸ਼ਾਨੀਆਂ 'ਚ ਆ ਜਾਣਾ ਲੋਕਾਂ ਨੇ। ਲੇਕਿਨ ਉਸ ਤੋਂ ਪਹਿਲਾਂ ਵੀ ਕਸ਼ਟਕਾਲ ਆਵੇ, ਪ੍ਰਭੂ ਯਿਸੂ ਮਸੀਹ ਆ ਰਿਹਾ ਆ ਆਪਣੀ ਦੁਲਹਨ ਨੂੰ ਲੈਣ ਵਾਸਤੇ, ਤੇ ਜਦੋਂ ਆਵੇਗਾ ਆਪਣੀ ਪਵਿੱਤਰ ਦੁਲਹਨ ਨੂੰ ਆਪਣੇ ਕੋਲ ਲੈ ਕੇ ਜਾਵੇਗਾ। ਉੱਥੇ ਕੋਈ ਪਿਆਸ, ਕੋਈ ਭੁੱਖ, ਕੋਈ ਦਰਦ, ਕੁਛ ਨਹੀਂ ਹੋਵੇਗਾ, ਉੱਥੇ ਹਮੇਸ਼ਾ ਦਾ ਅਨੰਤਤਾ ਵਾਲਾ ਜੀਵਨ ਹੋਵੇਗਾ, ਖੁਸ਼ੀਆਂ ਭਰਿਆ ਜੀਵਨ ਹੋਵੇਗਾ। ਤੇ ਉਹ ਜੀਵਨ ਪਾਉਣ ਦੇ ਲਈ ਜੇ ਧਰਤੀ ਤੇ ਥੋੜੀ ਬਹੁਤ ਤੰਗੀ ਮੁਸੀਬਤ ਝੱਲਣੀ ਪੈ ਰਹੀ ਆ ਤੇ ਉਸਨੂੰ ਝੱਲੋ ਤੇ ਖੁਦਾ ਦੇ ਵਚਨ ਨੂੰ ਪਹਿਲ ਦਿਓ।
ਤੁਸੀਂ ਦੇਖੋ ਜਦੋਂ ਜਦੋਂ ਮੂਸਾ ਜੋ ਬੋਲਦਾ ਸੀ ਖੁਦਾ ਉਹੀ ਕਰਦਾ ਸੀ ਉਹਦੇ ਮੂੰਹ ਦੇ ਦੁਆਰਾ। ਯਹੋਸ਼ੂਆ ਜੋ ਬੋਲਦਾ ਸੀ ਖੁਦਾ ਉਹ ਕਰਦਾ ਸੀਗਾ। ਜੋ ਪਤਰਸ ਹੁਣੀ ਬੋਲਦੇ ਸੀ ਖੁਦਾ ਉਹ ਕਰਦਾ ਸੀ। ਜੋ ਭਾਈ ਬ੍ਰਹਮ ਨੇ ਬੋਲਿਆ ਖੁਦਾ ਨੇ ਉਹ ਕੀਤਾ। ਤੇ ਅੱਜ ਵੀ ਜੋ ਦੁਲਹਨ ਬੋਲੇਗੀ ਖੁਦਾ ਉਹੀ ਕਰੇਗਾ, ਉਹੀ ਕਰ ਰਿਹਾ ਆ ਖੁਦਾ ਅੱਜ ਜੋ ਦੁਲਹਨ ਬੋਲ ਰਹੀ ਹੈ। ਠੀਕ ਹੈ ਨਾ? ਤੇ ਇਸ ਕਰਕੇ ਆਪਣੇ ਜੀਵਨ ਸਮਰਪਿਤ ਕਰ ਦਿਓ। ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਆ, ਪਾਣੀ ਵੱਲ ਨਾ ਦੇਖੋ। ਹਮੇਸ਼ਾ ਕੀ ਕਰਨਾ ਆ, ਜਦੋਂ ਪਤਰਸ ਪਾਣੀ ਤੇ ਚੱਲਿਆ, ਜਦੋਂ ਉਹਨੇ ਪਾਣੀ ਵੱਲ ਦੇਖਿਆ ਤੇ ਡੁੱਬਣ ਲੱਗ ਗਿਆ ਤੇ ਪ੍ਰਭੂ ਨੇ ਡਾਂਟਿਆ। ਹਮੇਸ਼ਾ ਕਾਹਦੇ ਵੱਲ ਦੇਖਣਾ ਆ? ਪਵਿੱਤਰ ਆਤਮਾ ਵੱਲ ਦੇਖਣਾ, ਵਚਨ ਵੱਲ ਦੇਖਣਾ। ਲੇਕਿਨ ਜਦੋਂ ਪਤਰਸ, ਉਹ ਇੱਕ ਨਮੂਨੇ ਦੇ ਤੌਰ ਤੇ ਪੇਸ਼ ਕੀਤਾ ਗਿਆ ਸੀਗਾ ਪਤਰਸ ਦਾ ਸਿਸਟਮ, ਜਦੋਂ ਪਤਰਸ ਪਾਣੀ ਤੇ ਚੱਲਿਆ। ਲੇਕਿਨ ਜਦੋਂ ਪਤਰਸ ਦੇ ਅੰਦਰ ਪਵਿੱਤਰ ਆਤਮਾ ਆਇਆ, ਉਹ ਪਤਰਸ ਸੰਸਾਰ ਦੇ ਪਾਣੀ ਦੇ ਉੱਪਰੋਂ ਚੱਲਣਾ ਸ਼ੁਰੂ ਕਰ ਦਿੱਤਾ ਉਹਨੇ। ਫਿਰ ਉਹਨੇ ਲੋਕਾਂ ਵੱਲ ਨਹੀਂ ਦੇਖਿਆ, ਉਹਨੇ ਕਿਹਾ ਮੈਨੂੰ ਪੁੱਠੀ ਸਲੀਬ ਦਿੱਤੀ ਜਾਵੇ। ਤੇ ਉਹੀ ਪਤਰਸ ਆ ਜਿਹਨੇ 3 ਵਾਰ ਇਨਕਾਰ ਕੀਤਾ। ਲੇਕਿਨ ਜਦੋਂ ਖੁਦਾ ਦਾ ਆਤਮਾ ਪਤਰਸ ਦੇ ਅੰਦਰ ਆਇਆ ਤੇ ਪਤਰਸ ਦਾ ਇਸਤੇਮਾਲ ਕੀਤਾ। ਜੇ ਅੱਜ ਤੁਸੀਂ ਚਾਹੁੰਦੇ ਹੋ ਵੀ ਖੁਦਾ ਤੁਹਾਡਾ ਇਸਤੇਮਾਲ ਕਰੇ, ਤੇ ਇਸਤੇਮਾਲ ਕਰਨ ਤੋਂ ਪਹਿਲਾਂ ਤੁਹਾਨੂੰ ਤਿਆਰੀ ਕਰਨੀ ਪੈਣੀ। ਜੇ ਤੁਸੀਂ ਕਹਿੰਦੇ ਮੈਂ ਸ਼ੈਤਾਨ ਦੇ ਨਾਲ ਜੰਗ ਲੜਨੀ ਆ, ਤੇ ਸ਼ਸਤਰ ਬਸਤਰ ਵੀ ਧਾਰਨੇ ਪੈਣੇ ਆ। ਜੇ ਤੁਹਾਡੇ ਕੋਲ ਖੁਦਾ ਦੇ ਸ਼ਸਤਰ ਬਸਤਰ ਨਹੀਂ ਆ, ਤੇ ਫੋਕੇ ਫਾਇਰ ਨਾ ਮਾਰੋ ਵੀ ਮੈਂ ਸ਼ੈਤਾਨ ਨਾਲ ਲੜ ਲੂੰ। ਸ਼ੈਤਾਨ ਐਵੇਂ ਨਹੀਂ ਆ ਕਿਤੇ, ਸ਼ੈਤਾਨ ਨੇ ਜਿੱਦਣ ਮੁੰਡੀ ਘੁਮਾਈ ਤੇ ਪਤਾ ਨਹੀਂ ਲੱਗਣਾ। ਇਸ ਕਰਕੇ ਜੇ ਸ਼ੈਤਾਨ ਦੇ ਨਾਲ ਲੜਨਾ ਆ, ਤੇ ਵਚਨ ਦੇ ਅਨੁਸਾਰ ਤੁਹਾਡਾ ਜੀਵਨ ਹੋਵੇ, ਤੁਹਾਡੇ ਜੀਵਨ ਤੇ ਤੁਹਾਡੇ ਕਰੈਕਟਰ ਤੇ ਕੋਈ ਉਂਗਲ ਨਾ ਚੱਕ ਪਾਵੇ। ਉਹ ਕਵੇ ਇਹ ਖੁਦਾ ਦੀ ਬੇਟੀ, ਇਹ ਖੁਦਾ ਦਾ ਬੇਟਾ ਆ। ਸ਼ੈਤਾਨ ਨੂੰ ਪਤਾ ਲੱਗੇ ਵੀ ਇੱਥੇ ਨਹੀਂ ਮੇਰਾ ਚੱਲਣਾ, ਇੱਥੇ ਤਾਂ ਅੱਗ ਦੇ ਥੱਲੇ ਰਹਿੰਦਾ ਹੈ, ਮੈਂ ਭਸਮ ਥੋੜ੍ਹੀ ਹੋਣਾ ਹੈ। ਇਸ ਕਰਕੇ ਆਪਣੇ ਆਪਣੇ ਜੀਵਨ ਨੂੰ ਖੁਦਾਵੰਦ ਪ੍ਰਭੂ ਯੇਸ਼ੂ ਮਸੀਹ ਨੂੰ ਸਮਰਪਿਤ ਕਰੋ। ਪ੍ਰਭੂ ਯੇਸ਼ੂ ਮਸੀਹ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਆਓ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ, ਧੰਨਵਾਦ ਪ੍ਰਭੂ ਯੇਸ਼ੂ ਮਸੀਹ, ਸੱਚਮੁੱਚ ਮੇਰੇ ਮਹਾਨ ਪਿਤਾ, ਅੱਜ ਦਾ ਵਚਨ ਖੁਦਾਵੰਦਾ ਜੋ ਤੂੰ ਦਿੱਤਾ ਹੈ, ਛੋਟਾ ਸੰਦੇਸ਼ ਪ੍ਰਭੂ ਯੇਸ਼ੂ ਮਸੀਹ ਮੇਰੇ ਮਹਾਨ ਪਿਤਾ, ਇਸ ਨੂੰ ਕੋਈ ਮਨੁੱਖ ਅਨੁਵਾਦ ਨਹੀਂ ਸੀ ਕਰ ਸਕਦਾ, ਪਵਿੱਤਰ ਆਤਮਾ ਇਸ ਦਾ ਅਨੁਵਾਦਕ ਤੂੰ ਆਪ ਹੈ ਪ੍ਰਭੂ ਜੀ। ਕਿਉਂਕਿ ਤੂੰ ਜਾਣਦਾ ਹੈ ਪ੍ਰਭੂ ਜੀ, ਤੇਰੇ ਲੋਕ ਹਮੇਸ਼ਾ ਹੀ ਜਦੋਂ ਪ੍ਰਭੂ ਜੀ ਪ੍ਰਚਾਰ ਕਰਦੇ ਹਨ, ਉਹ ਆਪਣੇ ਆਪ ਦੇ ਨਾਲ ਲੋਕਾਂ ਨੂੰ ਨਹੀਂ ਜੋੜਦੇ, ਉਹ ਹਮੇਸ਼ਾ ਤੇਰੇ ਵਚਨ ਦੇ ਨਾਲ ਲੋਕਾਂ ਨੂੰ ਜੋੜਦੇ ਹਨ ਖੁਦਾਵੰਦਾ। ਅਤੇ ਪ੍ਰਭੂ ਯੇਸ਼ੂ ਮਸੀਹ, ਜਿੰਨਾ ਲੋਕਾਂ ਨੇ ਅੱਜ ਦਾ ਵਚਨ ਸੁਣਿਆ ਹੈ, ਇਹਨਾਂ ਸਭਨਾਂ ਨੂੰ ਸਮਝ ਦੇ, ਬੁੱਧ ਦੇ ਖੁਦਾਵੰਦਾ, ਤਾਂ ਕਿ ਜਿੱਦਾਂ ਪ੍ਰਭੂ ਯੇਸ਼ੂ ਮਸੀਹ ਨਬੀਆਂ ਰਸੂਲਾਂ ਦਾ ਜੀਵਨ ਸੀ, ਉਸੇ ਤਰ੍ਹਾਂ ਇਹ ਵੀ ਜੀਵਨ ਬਤੀਤ ਕਰ ਸਕਣ ਖੁਦਾਵੰਦਾ। ਜਿੱਦਾਂ ਤੂੰ ਉਹਨਾਂ ਦੇ ਜੀਵਨਾਂ ਵਿੱਚ ਕੰਮ ਕੀਤਾ ਸੀ, ਤੂੰ ਇਹਨਾਂ ਦੇ ਜੀਵਨਾਂ ਵਿੱਚ ਵੀ ਕੰਮ ਕਰ ਸਕੇ ਪ੍ਰਭੂ ਜੀ। ਇਹਨਾਂ ਨੂੰ ਉਹ ਸਮਝ, ਉਹ ਬੁੱਧ, ਉਹ ਦਲੇਰੀ, ਉਹ ਡਰ ਦੇ ਖੁਦਾਵੰਦਾ, ਕਿਉਂਕਿ ਜਿਹਦੀ ਹੱਡੀਆਂ ਵਿੱਚ ਤੇਰਾ ਡਰ ਹੈ ਖੁਦਾਵੰਦਾ, ਉਹ ਮਨੁੱਖ ਗਲਤੀ ਨਹੀਂ ਕਰ ਸਕਦਾ ਪ੍ਰਭੂ ਯੇਸ਼ੂ ਮਸੀਹ। ਇਹਨਾਂ 'ਤੇ ਦਇਆ ਅਤੇ ਕਿਰਪਾ ਕਰ ਪ੍ਰਭੂ ਜੀ, ਇਹ ਭੋਲੇ ਅਤੇ ਪਿਆਰੇ ਲੋਕ ਹਨ ਪ੍ਰਭੂ ਯੇਸ਼ੂ ਮਸੀਹ। ਜੇ ਅਣਜਾਣੇ ਵਿੱਚ ਕੋਈ ਗਲਤੀ ਗੁਨਾਹ ਇਹਨਾਂ ਤੋਂ ਹੋਇਆ ਤਾਂ ਪ੍ਰਭੂ ਜੀ ਇਹਨਾਂ ਨੂੰ ਮਾਫ਼ ਕਰ ਖੁਦਾਵੰਦਾ, ਇਹਨਾਂ ਨੂੰ ਫਿਰ ਇੱਕ ਮੌਕਾ ਦੇ ਪ੍ਰਭੂ ਜੀ। ਜਦੋਂ ਮੇਰੇ ਮਹਾਨ ਪਿਤਾ ਇਜ਼ਰਾਈਲੀਆਂ ਤੋਂ ਗਲਤੀ ਹੋਈ, ਤੇ ਪ੍ਰਭੂ ਜੀ ਜਦੋਂ ਉਹਨਾਂ ਨੇ ਤੈਨੂੰ ਪੁਕਾਰਿਆ, ਤੇ ਤੂੰ ਗਿਦਾਉਨ ਨੂੰ ਖੜਾ ਕਰ ਦਿੱਤਾ ਖੁਦਾਵੰਦਾ, ਉਹਨਾਂ ਦਾ ਛੁਟਕਾਰਾ ਕਰਨ ਦੇ ਲਈ ਪ੍ਰਭੂ ਜੀ। ਤੂੰ ਹਮੇਸ਼ਾ ਆਪਣੇ ਨਬੀਆਂ ਨੂੰ ਭੇਜਦਾ ਹੈ, ਇਸੇ ਤਰ੍ਹਾਂ ਤੂੰ 7ਵੇਂ ਦੂਤ ਨੂੰ ਭੇਜਿਆ ਖੁਦਾਵੰਦਾ ਇਸ ਲਦੂਕੀਏ ਦੇ ਯੁੱਗ ਦੇ ਵਿੱਚ ਪ੍ਰਭੂ ਜੀ। ਤੇ ਲਦੂਕੀਏ ਦੇ ਯੁੱਗ ਦੇ ਵਿੱਚ ਜਦੋਂ 7ਵਾਂ ਦੂਤ ਬੋਲਿਆ, ਜਦੋਂ ਉਹਨੇ ਤੁਰੀ ਵਜਾਈ, ਸਭ ਸੰਪੂਰਨ ਹੋ ਗਏ ਭੇਦ ਖੁਦਾਵੰਦਾ, ਤੇ ਤੇਰਾ ਵਚਨ ਪ੍ਰਭੂ ਯੇਸ਼ੂ ਮਸੀਹ ਪ੍ਰਕਾਸ਼ਵਾਨ ਹੋ ਗਿਆ, ਤੇਰਾ ਵਚਨ ਖੁੱਲ ਗਿਆ। ਤੇ ਅੱਜ ਜਿਨ੍ਹਾਂ ਲੋਕਾਂ ਨੇ ਤੇਰੇ ਵਚਨ ਨੂੰ ਗ੍ਰਹਿਣ ਕੀਤਾ ਹੈ, ਆਪਣੇ ਆਪਣੇ ਗੁਨਾਹ ਪਾਪਾਂ ਦੀ ਮਾਫੀ ਦੇ ਲਈ ਯੇਸ਼ੂ ਮਸੀਹ ਦੇ ਨਾਮ 'ਚ ਬਸਮਾ ਲਿਆ ਹੈ, ਤੂੰ ਉਹਨਾਂ 'ਤੇ ਦਇਆ ਕੀਤੀ ਹੈ ਪ੍ਰਭੂ ਜੀ। ਤੇ ਮੇਰੇ ਮਹਾਨ ਪਿਤਾ, ਜਿਹਨੇ ਲੋਕ ਤੇਰੇ ਵਚਨ ਤੋਂ ਬਾਹਰ ਹਨ, ਉਹਨਾਂ 'ਤੇ ਵੀ ਦਇਆ ਅਤੇ ਕਿਰਪਾ ਕਰ, ਇਹਨਾਂ ਸਾਰੇ ਨੂੰ ਆਸ਼ੀਸ਼ ਔਰ ਬਰਕਤ। ਮੈਂ ਵਿਸ਼ਵਾਸ ਕਰਦਾ ਪ੍ਰਭੂ ਜੀ, ਜਿਨ੍ਹਾਂ ਲੋਕਾਂ ਨੇ ਅੱਜ ਦਾ ਵਚਨ ਸੁਣਿਆ ਹੈ, ਇਹਨਾਂ ਦੇ ਜੀਵਨ ਤੂੰ ਬਦਲ ਦਿੱਤੇ ਹਨ ਖੁਦਾਵੰਦਾ। ਤੇ ਪ੍ਰਭੂ ਯੇਸ਼ੂ ਮਸੀਹ, ਤੂੰ ਇਹਨਾਂ ਦੇ ਵਿੱਚ ਅੱਜ ਤੋਂ ਬਾਅਦ ਕ੍ਰਿਆਸ਼ੀਲ ਹੋਵੇਗਾ ਖੁਦਾਵੰਦਾ। ਤੂੰ ਦਇਆ ਕਰ, ਕਿਰਪਾ ਕਰ ਪ੍ਰਭੂ ਯੇਸ਼ੂ ਮਸੀਹ। ਸਾਰਾ ਆਦਰ ਜਲਾਲ ਮਹਿਮਾ ਪ੍ਰਭੂ ਯੇਸ਼ੂ ਮਸੀਹ ਤੇਰੇ ਜਿੰਦਾ ਜਲਾਲੀ ਸਾਮਰਥੀ ਨਾਮ ਦਿੰਦੇ ਹਾਂ, ਆਮੀਨ। ਹਾਲੇਲੂਇਆ, ਹਾਲੇਲੂਇਆ।